जस टीवी देख रहे हो तुसी, मैं केपी सिंह टू द पॉइंट वी तुहाडा सब दा स्वागत करता। चार सूबे ते एक केंद्र शासित प्रदेश, इन्हां विच सियासी दंगल सज्जा। 62 दिनां दे विच सारा प्रोसैस चलिया ते 2 मई नूं नतीजे आया। देर रात तक नतीजे आउंदे रहे, घमसान मचदा रहा। पछमी बंगाल ते सब दी नज़र सी। पछमी बंगाल दे विच भारतीय जनता पार्टी दूजे नंबर ते, ममता बैनर्जी दी TMC पहले नंबर ते। हैट्रिक उन्होंने मार लई। इस दे विचाले जो 2019 दे विच भारतीय जनता पार्टी दे हिस्से आया सी लोक सभा दे विच, उस तो ग्राफ थोड़ा डिगदा नजर आया। कांग्रेस ते लैफ्ट बिल्कुल सफाया हो गया ते TMC एक बार फिर वड्डे नंबर लैके अगे आई। ममता बैनर्जी दी नंदीग्राम सीट ते रौला पै गया। इस सब दे विचाले सवाल यही है कि बाकी सूबिआं दी गल क्यों नहीं हो रही, कल्ली पछमी बंगाल दी गल क्यों हो रही। सवाल इस करके पूछा जा रहा क्योंकि पश्चिम बंगाल दे विच मोदी साहब ते ममता बैनर्जी का मुकाबला दसा जा रहा सीगा, पर जदों इह नतीजा आउंदा उह सिर्फ ममता बैनर्जी दा जिक्र होना शुरू हो गया ते मोदी साहब हारे है जां उत्थे नुकसान होया उसका जिक्र नहीं होया। भारतीय जनता पार्टी का जिक्र होया, BJP ते TMC का जिक्र होने लग पाया, पर असल मुकाबला ममता बैनर्जी ते मोदी का सी। 2024 तक इस सब कुछ किवें चलेगा, सवाल यही आने लग पाया। बंगाल तो देश नूं किहड़ा सुनेहा। वड़ा सवाल इस डिबेट के असं पुछांगे, वड़ा सवाल असं यह पुछांगे कि पछमी बंगाल के नतीजे नाल देश की राजनीति बदल जाएगी। इस सवाल पर बहस होगी। पैनल साडा मौजूद है, उन्हें तुहाडा तारुफ करा रहे हैं। प्रोफेसर PS भोगल पोलिटिकल एनालिस्ट ने, भोगल साहब बहुत स्वागत है सर तुहाडा। दीवान अमित अरोड़ा भारतीय जनता पार्टी के बुला रहे हैं। गुड इवनिंग ऑल मेंबर्स। अमित अरोड़ा जी तुहाडा बहुत स्वागत है जी। हरदीप सिंह किंगरा कांग्रेस के बुला रहे हैं। किंगरा साहब तुहाडा बहुत स्वागत है। सत श्री अकाल जी। कमलजीत सिंह CPIML के बुला रहे हैं। कमलजीत सिंह तुहाडा बहुत स्वागत जी। सत श्री अकाल जी। सब तो पहला सवाल दीवान अरोड़ा जी तुहानू करना चाहूंगा। दीवान अरोड़ा जी सर, इस नतीजिया दे नाल देश दी राजनीति असर पाऊगा जां पछमी बंगाल तक इहनू सीमित रखिए? केड़े नतीजे जी? पछमी बंगाल दे सर। दीवान जी बड़ी अच्छी गल है। 5 स्टेटां दे नतीजिया वल जे निगाह दौड़ाओ ते भारतीय जनता पार्टी जिहड़ी है उह सारियां स्टेटां दे विच बेनीफिशरी पार्टी है। और जिथों तक पश्चिम बंगाल की गल है, साडा ग्राफ जिहड़ा वा उह 30 गुणा ज़्यादा वधिया वा। पिछली 2016 दे विच सिर्फ साडियां 3 सीटां सी और हुण साडियां 70 सीटां, यानी कि 25 गुणा ज़्यादा साडा ग्राफ जिहड़ा वा उत्थे पश्चिम बंगाल दे विच वधिया वा। और दूसरे पासे 43 सीटां कांग्रेस दीआं सी और 26 सीटां जिहड़ियां ने उह लैफ्ट दीआं सी, जिहड़ियां कि बिग जीरो जिहड़ी है इह दोनां दे सामने है, इह देश दे सामने है। ग्राफ किहदा घटिया ते किहदा वधिया? ठीक ठीक है। और ममता बनर्जी ने तां आपणा दीवान जी देश दी राजनीति उत्ते असर पाऊगा पछमी बंगाल दे नतीजिआं दा नहीं, BJP की मंनदी? ऐसा है कि ममता बनर्जी दे कोल जिन्ने प्रतिशत वोट पहले सी हुण वी उन्ने प्रतिशत है। ग्राफ जे कोई घटिया है ते राष्ट्रीय पार्टी दा घटिया ना, जिहड़ी कि राष्ट्रवादी कांग्रेस पार्टी है उहदा ग्राफ घटिया। दूसरी राष्ट्रवादी कम्युनिस्ट पार्टी जिहड़ी है उहदा। सर मैं देश दी राजनीति दा असर पुछ रिहा दीवान जी, आपां कांग्रेस ते खब्बे पक्षियां दा गुणगान करन लग पए। देश दी राजनीति ते फिर राष्ट्रीय पार्टियां दी गल होनी चाहीदी है ना। ते सर ओही सवाल कर रहे ना सर, देश दी राजनीति दा असर पाऊगा जां नहीं दीवान जी? नहीं, देश दी राजनीति च कोई असर नहीं। बस गल खत्म हो गई ना सर, आपां अपने सवाल दा जवाब दईए ना, आपां कांग्रेस ते खब्बे पक्षियां जवाब दईए ने। हरदीप सिंह किंगरा सर, तुसीं तां बोरिया बिस्तरा हुण बन लो जी, देश दे विच तुहाडी पार्टी बिल्कुल जीरो हुंदी जा रही है। किंगरा साहब तुसीं, तुहानूं पहलां सलाह दित्ती जा रही सी TMC नाल रल जाओ सारे जणे, उहनां नूं हिमायत दे जाओ, पर तुसीं नहीं मन्ने सर। किंगरा साहब इह सवाल फिर पुछा जा रहा। KP सब तों पहलां तां मैं इहनां चोणां दे विच जेतू पार्टियां ममता बैनर्जी नूं, स्टालिन साहब नूं, केरला दे जिहड़े लीडर आ उहनां नूं, ਆਸਾਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ, ਪਾਂਡੀਚਰੀ 'ਚ ਭਾਰਤੀ ਜਨਤਾ ਪਾਰਟੀ, ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਜਿਹੜਾ ਲੋਕਾਂ ਦਾ ਮੈਂਡੇਟ ਜਿਹੜਾ ਉਹ ਲਿਆ ਇਹਨਾਂ ਪਾਰਟੀ ਸੂਬਿਆਂ ਦੇ ਵਿੱਚ।
दूजी गल के भी बंगाल की इलैक्शन दे विचों एक सबक सीखने की लोड़ है। सुधीरन कुलकर्णी सुधीन कुलकर्णी बीजेपी दे एक एडवाइजर रहे हैं प्रधानमंत्री अटल बिहारी वाजपेयी जी दे जी। उन्होंने एक अज आर्टिकल लिखा हैगा NDTV दे उत्ते। सुधीरन कुलकर्णी ने उहदे विच तीन चीजा कही हैगियां। सब तो पहली चीज कही है कि बीजेपी नूं इह समझ लेना चाहिए कि किन्ना भी तुसीं मिसयूज कर लो सरकारी मशीनरी का, जिन्ना मर्जी मिसयूज कर लो उहदा कोई असर नहीं हुंदा जे लोग जागरूक है, क्योंकि वह कहता सब तो पूरी करियो सर, गल पूरी करियो सर, जो सुरेंद्र कुलकर्णी ने लिखा सर वह जो बहुत कुछ बहुत जाना लिखा केंगरा साहब, तुम बीजेपी को कही जाने सर सरकारी मशीनरी हो रही है वो, सर तुम आपका जवाब दो ना केंगरा साहब तुम्हारे पल्ले की रह गया सर। मैं आपका जवाब भी दिना, मैं दिना गा। दूजा उन्होंने लिखा कि पैसा बेतहाशा उ जरा वंडिया गया वह भी कोई असर नहीं होया। तीजा उन्होंने लिखा है कि जी सरकारी इंस्टीट्यूशन इलैक्शन कमीशन है उन्हें आपका दुरउपयोग रब के रज के किया, इलैक्शन अठ हफ्ते कराने वाली गल लेके दस हफ्ते भी कहता असर नहीं होया। मतलब है जो जनता जागरूक है तो किसी किस्म का अब्यूज नहीं हो सकता डेमोक्रेसी। प्लीज सर सर आपकी हार से मंथन करने की बजाय सर बीजेपी की हार से जश्न मनाई जाने नहीं आ रहे ना सर किंगरा साहब नहीं आ रहे ना सर आ रहे मन मेरी गल 1857 के भारत के वायसराय ने कहा कि बंगाली एक डिफरेंट किस्म की कौम है, ਤੁਹਾਨੂੰ ਮੈਂ ਭੇਜ ਦਿੰਦਾ ਕੋਰਟ ਉਹ ਪੂਰਾ। ਸੋ ਇਸ ਕਰਕੇ ਹੁਣ ਆਈਏ ਕਾਂਗਰਸ ਤੇ। ਦੇਖੋ ਕਾਂਗਰਸ ਨੇ ਤੇ ਲੈਫਟ ਨੇ ਕੀ ਕੀਤਾ ਕੀ ਨਹੀਂ ਕੀਤਾ ਇਹ ਸਾਨੂੰ ਪਤਾ ਹੈ, ਪਰ ਸਾਡੇ ਵਾਸਤੇ ਕਹਿਣਾ ਥੋੜਾ ਜਿਹਾ ਮੁਸ਼ਕਲ ਹੈ। ਠੀਕ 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 ਹੈ ਸਰ, ਠੀਕ ਹੈ ਮੈਂ ਕਹਿੰਦਾ ਨਹੀਂ ਉਹ ਕਿੰਗਰਾ ਸਾਹਿਬ ਠੀਕ ਠੀਕ ਹੈ ਸਰ ਕਿੰਗਰਾ ਸਾਹਿਬ ਠੀਕ ਹੈ ਸਰ, ਮੈਂ ਤੁਹਾਡੀ ਗੱਲ ਸਮਝ ਗਿਆ ਸਰ, ਤੁਹਾਡੇ ਭਾਵਨਾਵਾਂ ਦੀ ਕਦਰ ਕਰਦਾ ਤੁਸੀਂ ਨਹੀਂ ਕਰਦੇ। ਅਸੀਂ ਆਪਦਾ ਰੋਲ ਨਿਭਾਇਆ ਹੈ ਕਮਲਜੀਤ ਸਿੰਘ, ਕਮਲਜੀਤ ਸਿੰਘ ਲੈਫਟ ਨੇ ਕਹਿਤਾ ਸੀ ਕਿ TMC ਨੂੰ ਵੋਟ ਪਾ ਦਿਓ ਕਮਲਜੀਤ ਸਿੰਘ, ਕਿੰਗਰਾ ਸਾਹਿਬ ਨਹੀਂ ਕਹਿਣਾ ਚਾਹ ਰਹੇ ਤੁਸੀਂ ਕਹਿ ਦਿਓ। ਲੈਫਟ ਦੇ ਵਿੱਚ ਥੋੜੀ ਜਿਹੀ ਡਿਵੀਜ਼ਨ ਰਹੀ ਹੈ ਇਸ ਗੱਲ ਨੂੰ, ਜਿਸ ਲੈਫਟ ਨੂੰ ਮੈਂ ਰਿਪ੍ਰੈਜ਼ੈਂਟ ਕਰਦਾ CPIML ਲਿਬਰੇਸ਼ਨ, ਅਸੀਂ ਬਿਹਾਰ ਇਲੈਕਸ਼ਨ ਤੋਂ ਬਾਅਦ ਹੀ ਸਾਡੀ ਇਹ ਪੋਜੀਸ਼ਨ ਰਹੀ ਕਿ ਸਾਨੂੰ ਬੀਜੇਪੀ ਨੂੰ ਹਰਾਉਣ ਵਾਸਤੇ ਪੂਰਾ ਜ਼ੋਰ ਜਿਹੜਾ ਹੈਗਾ ਲੈਣਾ ਚਾਹੀਦਾ ਯੂਨਾਈਟਿਡ ਹੋ ਕੇ ਸਾਰੀ ਓਪੋਜੀਸ਼ਨ ਨੂੰ। ਸੋ ਮੈਨੂੰ ਅੱਜ ਵੀ ਲੱਗਦਾ ਕਿ ਉਹ ਪੋਜੀਸ਼ਨ ਜਿਹੜੀ ਉਹ ਬਿਲਕੁਲ ਸਹੀ ਸੀਗੀ, ਸਗੋਂ ਜਿਹੜਾ ਮੇਨ ਸਟ੍ਰੀਮ ਲੈਫਟ ਹੈ CPM ਹੈ CPI ਹੈ ਉਹਨਾਂ ਨੇ ਇਸ ਗੱਲ ਨੂੰ ਨਹੀਂ ਸਮਝਿਆ ਤੇ ਉਹਦਾ ਫਾਇਦਾ ਭੁਗਤਿਆ ਉਹਨਾਂ ਨੇ ਉੱਥੇ। ਸੋ ਇਸ ਗੱਲ ਦੀ ਦੂਜੀ ਗੱਲ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਇਸ ਦਾ ਅਸਰ ਪਊਗਾ ਕਿ ਨਹੀਂ, ਮੈਨੂੰ ਇਹ ਲੱਗਦਾ ਕਿ ਦੇਸ਼ ਦੀ ਰਾਜਨੀਤੀ 'ਚ ਜਿਹੜੀ ਗੱਲ ਬੀਜੇਪੀ ਨੇ ਬੜੇ ਲੰਬੇ ਸਮੇਂ ਤੋਂ ਜਿਸ ਕੁਐਸਚਨ ਦੇ ਸਹਾਰੇ ਜੀ ਹੈ ਜਿਹੜੇ ਜਿੰਦ ਜਾਨ ਰਹੀ ਇਹਨਾਂ ਦੀ ਉਹ ਰਹੀ ਕਿ ਮੋਦੀ ਨਹੀਂ ਤਾਂ ਕੌਣ। ਸੋ ਉਸ ਕੁਐਸਚਨ ਦਾ ਜਵਾਬ ਜਿਹੜਾ ਹੈਗਾ ਉਹ ਕਿਤੇ ਘੱਟੋ ਘੱਟ ਬੰਗਾਲ ਨੇ ਇਹਨਾਂ ਨੂੰ ਦੇਤਾ ਕਿ ਐਸਾ ਵੀ ਸੰਭਵ ਹੈ ਕਿ ਮੋਦੀ ਨੂੰ ਜਿਹੜਾ ਤੁਸੀਂ ਇਨਵਿੰਸੀਬਲ ਸਮਝਦੇ ਹੋ, ਜਿਹੜਾ ਇਹਨਾਂ ਨੇ ਇਹ ਸਾਬਤ ਕਰਤਾ ਸੀਗਾ ਕਿ ਅਮਿਤ ਸ਼ਾਹ ਦਾ ਜ਼ਬਰਦਸਤ ਸਟ੍ਰੈਟੇਜਿਸਟ ਹੈ ਕਿ ਉਹ ਕਦੀ ਹਾਰ ਨਹੀਂ ਸਕਦਾ। ਸੋ ਬੰਗਾਲ ਇਲੈਕਸ਼ਨ ਨੇ ਦੱਸਤਾ ਕਿ ਉਹ ਹਾਰ ਸਕਦਾ। ਕਮਲਜੀਤ ਤੁਸੀਂ ਇਹ ਕਹਿਣਾ ਚਾਹੋ, ਕਮਲਜੀਤ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਮੋਦੀ ਨਹੀਂ ਤਾਂ ਮੋਦੀ ਦਾ ਬਦਲ ਮਮਤਾ ਬੈਨਰਜੀ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਨਹੀਂ, ਸਿਰਫ ਮੈਂ ਮਮਤਾ ਬੈਨਰਜੀ ਨਹੀਂ ਕਹਿ ਰਿਹਾ, ਲੇਕਿਨ ਮੈਂ ਕਹਿ ਰਿਹਾ ਕਿ ਇੱਕ ਰੀਜਨਲ ਫੋਰਸ ਜਿਹੜੀ ਉਹਨੂੰ ਜਿਹੜੀ ਡਾਇਵਰਸਿਟੀ ਇਹਨਾਂ ਨੇ ਖਤਮ ਕਰਨ ਦਾ ਬੀੜਾ ਚੱਕਿਆ ਸੀ ਆਪਣੇ ਰਾਸ਼ਟਰਵਾਦ ਦੇ ਰੱਥ ਥੱਲੇ, ਉਹਦੇ ਬੁਲਡੋਜ਼ਰ ਥੱਲੇ ਕੁਚਲ ਰਹੇ ਸੀ ਰੀਜਨਲ ਡਾਇਵਰਸਿਟੀ ਨੂੰ, ਉਸ ਰੀਜਨਲ ਡਾਇਵਰਸਿਟੀ ਨੇ ਆਪਣੇ ਆਪ ਨੂੰ ਐਸਰਟ ਕੀਤਾ। ਚਲੋ, ਸੋ ਉਹਦਾ ਚਿਹਰਾ ਜ਼ਰੂਰ ਇਸ ਵੇਲੇ ਬੰਗਾਲ ਇਲੈਕਸ਼ਨ 'ਚ ਮਮਤਾ ਬੈਨਰਜੀ ਹੈ, ਲੇਕਿਨ ਉਸਦੇ ਹੋਰ ਵੀ ਚਿਹਰੇ ਨੇ। ਠੀਕ ਠੀਕ ਹੈ, ਇਹ ਬਹੁਤ ਮਹੱਤਵਪੂਰਨ ਪੁਆਇੰਟ ਹੈ ਰੀਜਨਲ ਫੋਰਸਿਸ ਦਾ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਖੇਤਰੀ ਪਾਰਟੀਆਂ ਦਾ ਵਾਰ ਵਾਰ ਅੱਗੇ ਆਉਣਾ, ਖੇਤਰੀ ਪਾਰਟੀਆਂ ਦਾ ਇਸ ਲੋਕਤੰਤਰ ਨੂੰ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਪਰ ਖੇਤਰੀ ਪਾਰਟੀਆਂ ਦੇ ਵਿੱਚ ਚਿਹਰੇ ਕਿਹੜੇ ਹੈਗੇ? ਸਵਾਲ ਇੱਥੇ ਆ ਕੇ ਰੁਕਿਆ ਹੈਗਾ 2024 ਤੱਕ ਇਸ ਦਾ ਅਸਰ ਰਹੇਗਾ ਪੱਛਮੀ ਬੰਗਾਲ ਦੇ ਨਤੀਜਿਆਂ ਦਾ, ਜਾਂ ਇਹ ਅਸਰ ਹੈ ਸੀਮਤ ਰਹੇਗਾ ਕਿਉਂਕਿ ਇਸ ਤੋਂ ਬਾਅਦ ਹੋਰ ਵੱਡੀਆਂ ਵਿਧਾਨ ਸਭਾ ਚੋਣਾਂ ਵੀ ਆ ਰਹੀਆਂ, ਉੱਥੇ ਦਾ ਅਸਰ ਹੈ ਜਿਹੜਾ ਕਿ ਇਸ ਅਸਰ ਨੂੰ ਕਿਤੇ ਫਿੱਕਾ ਤਾਂ ਨਹੀਂ ਕਰ ਦੂਗਾ। ਵਾਪਸ ਆ ਰਿਹਾ ਕਿ ਪੱਛਮੀ ਬੰਗਾਲ ਦੇ ਨਤੀਜਿਆਂ ਨਾਲ ਦੇਸ਼ ਦੀ ਰਾਜਨੀਤੀ ਬਦਲ ਜਾਵੇਗੀ। ਪੋਗਲ ਸਾਹਿਬ, ਸਰ ਬੀਜੇਪੀ ਨੂੰ ਜਦੋਂ ਅਸੀਂ ਸਵਾਲ ਕਰਦੇ ਹਾਂ, ਬੀਜੇਪੀ ਕਹਿੰਦੀ ਅਸੀਂ 3 ਤੋਂ ਸਰ 70 ਪਾਰ ਕੀਤਾ, ਜਦਕਿ 200 ਪਾਰ ਇਹਨਾਂ ਦਾ ਨਾਰਾ ਸੀਗਾ। ਸਰ ਸਵਾਲ ਇਹ ਹੈਗਾ ਕਿ ਜਦੋਂ 2019 ਦੀਆਂ ਲੋਕ ਸਭਾ ਚੋਣਾਂ ਸੀਗੀਆਂ ਉਦੋਂ ਤਕਰੀਬਨ 126 ਵਿਧਾਨ ਸਭਾ ਹਲਕਿਆਂ 'ਤੇ ਇਹਨਾਂ ਦਾ ਅਸਰ ਸੀਗਾ ਬੀਜੇਪੀ ਦਾ, ਉਹ ਅਸਰ ਘੱਟ ਕੇ ਹੁਣ 70 ਪਾਰ ਹੋ ਗਿਆ। ਬੀਜੇਪੀ ਸਰ 2019 ਦੀ ਗੱਲ ਕਰੇ ਜਾਂ ਬੀਜੇਪੀ ਸਹੀ ਟਰੈਕ 'ਤੇ ਆ 3 ਤੋਂ 70 ਪਾਰ? ਨਹੀਂ, 2019 ਦੀ ਹੀ ਗੱਲ ਕਰਨੀ ਚਾਹੀਦੀ ਹੈ, ਬਲਕਿ 19 ਤੋਂ ਬਾਅਦ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਇਲੈਕਸ਼ਨ ਹੋਇਆ, ਜਿਹੜਾ ਰੀਸੈਂਟ ਇਲੈਕਸ਼ਨ ਕੰਕਲੂਡ ਹੋਇਆ,
ਇਸ ਦੇ ਸਾਰੇ ਡਾਇਨਾਮਿਕਸ 2016 ਵਾਲੇ ਨਹੀਂ ਸੀ, ਈਵਨ 2019 ਵਾਲੇ ਵੀ ਨਹੀਂ ਸੀਗੇ। ਇਸ ਇਲੈਕਸ਼ਨ ਦੇ ਆਪਣੇ ਡਾਇਨਾਮਿਕਸ ਸੀਗੇ। ਸੋ ਇਸ ਇਲੈਕਸ਼ਨ ਦਾ ਰੈਫਰੈਂਸ ਪੁਆਇੰਟ ਇਹੀ ਇਲੈਕਸ਼ਨ ਹੋਣਾ ਚਾਹੀਦਾ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਨੈਰੇਟਿਵ ਡਿਵੈਲਪ ਹੋਇਆ ਸਾਰਾ ਸਾਡੀ ਪੋਲੀਟਿਕਸ ਦਾ, ਨਾਟ ਓਨਲੀ ਵੈਸਟ ਬੰਗਾਲ ਦੀ ਪੋਲੀਟਿਕਸ ਦਾ ਬਲਕਿ ਨੈਸ਼ਨਲ ਪੋਲੀਟਿਕਸ ਦਾ, ਉਹ ਜਿਹੜਾ ਹੈਗਾ ਬਿਲਕੁਲ ਨਵੇਂ ਹਾਲਾਤਾਂ ਦੇ ਵਿੱਚ ਡਿਵੈਲਪ ਹੋਇਆ। ਔਰ ਉਸ 'ਤੇ ਉਸ ਨੂੰ ਉਸ ਸੰਦਰਭ ਦੇ ਵਿੱਚ ਜੇ ਬੀਜੇਪੀ ਦੇਖੇ, ਜੇ ਬਿਲਕੁਲ ਓਬਜੈਕਟਿਵ ਹੋ ਕੇ ਦੇਖੇ ਤਾਂ ਬੀਜੇਪੀ ਨੂੰ ਸ਼ਾਇਦ ਉਹਨਾਂ ਦਾ ਇੰਟਰਨਲ ਕੋਰ ਗਰੁੱਪ ਜਿਹੜਾ ਹੈਗਾ RSS ਬੀਜੇਪੀ ਦਾ, ਉਹ ਅੰਦਰੋਂ ਅੰਦਰੀ ਇਸ ਚੀਜ਼ ਨੂੰ ਕਿਤੇ ਨਾ ਕਿਤੇ ਦੇਖ ਕੇ ਚਿੰਤਿਤ ਵੀ ਹੋਏਗਾ ਕਿ ਦੇ ਹੈਵ ਲੋਸਟ ਸਮ ਗਰਾਊਂਡ। ਠੀਕ ਹੈ, ਪਬਲਿਕਲੀ ਪ੍ਰੈਸ ਦੇ ਵਿੱਚ ਕਹਿਣਾ ਉਹਨਾਂ ਨੂੰ ਇਹ ਮੁਸ਼ਕਿਲ ਲੱਗਦਾ ਹੋਊਗਾ, ਕਿਉਂਕਿ ਇੱਕ ਪ੍ਰੋਪੇਗੈਂਡਾ ਮਸ਼ੀਨ ਹੁੰਦੀ ਹਰ ਇੱਕ ਪੋਲੀਟੀਕਲ ਪਾਰਟੀ ਦੀ ਔਰ ਕੇਡਰ ਬੇਸਡ ਪਾਰਟੀਆਂ ਦੀ ਜ਼ਰਾ ਜ਼ਿਆਦਾ ਹੁੰਦੀ ਹੈ, ਤਾਂ ਇਹਨੂੰ ਪਬਲਿਕਲੀ ਸ਼ਾਇਦ ਨਹੀਂ ਐਕਸੈਪਟ ਕਰ ਰਹੇ, ਬਟ ਡੈਫੀਨੇਟਲੀ ਦੇ ਹੈਵ ਲੋਸਟ ਦ ਗਰਾਊਂਡ। ਔਰ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਹੁੰਦੇ ਸੰਦਰਭ ਦੇਖਣਾ ਚਾਹੀਦਾ, ਨਾ ਦੋ ਕੇ 2016 ਨਾ 2019 ਦੇ ਵਿੱਚ। ਭੋਗਲ ਸਾਹਿਬ, ਸਰ ਇੱਕ ਮਮਤਾ ਬੈਨਰਜੀ ਨੂੰ ਤੁਸੀਂ ਸਰ ਰਾਈਟ ਵਿੰਗ ਫੋਰਸਿਸ ਮੰਨਦੇ ਹੋ, ਕੀ ਮੰਨਦੇ ਹੋ? ਮਮਤਾ ਬੈਨਰਜੀ ਕਿਸੇ ਵੀ ਤਰੀਕੇ ਨਾਲ ਰਾਈਟ ਵਿੰਗ ਫੋਰਸ ਨਹੀਂ ਹੈਗੀ, ਸ਼ੀ ਇਜ਼ ਅ ਸੈਂਟਰਿਸਟ ਫੋਰਸ, ਬਿਲਕੁਲ ਕੇਂਦਰਵਾਦੀ ਫੋਰਸ ਹੈ, ਜਿਸ ਤਰ੍ਹਾਂ ਕਾਂਗਰਸ ਸੀ। ਕਾਂਗਰਸ ਤੋਂ ਹੀ ਬ੍ਰੇਕਆਊਟ ਹੋਈ, ਉਹਦਾ ਕਲਚਰ ਜਿਹੜਾ ਹੈਗਾ, ਮੇਨ ਜਿਹੜੀ ਪੋਲੀਟੀਕਲ ਉਹਦੀ ਅਪਰੋਚ ਹੈ, ਉਹ ਕਾਂਗਰਸ ਵਾਲੀ ਹੀ ਹੈਗੀ ਹੈ। ਸੋ ਰਾਈਟ ਵਿੰਗ ਕਿਸੇ ਤਰੀਕੇ ਨਾਲ ਵੀ ਨਹੀਂ ਹੈਗੀ। ਭੋਗਲ ਸਾਹਿਬ, ਜਿਸ ਤਰੀਕੇ ਨਾਲ ਪੱਛਮੀ ਬੰਗਾਲ ਦਾ ਜ਼ਿਕਰ ਹੁੰਦਾ ਅਤੇ ਖੇਤਰੀ ਪਾਰਟੀਆਂ ਦਾ ਇੱਕ ਸੁਨੇਹਾ ਉਹ ਵੱਡੇ ਪੱਧਰ 'ਤੇ ਜਾ ਰਿਹਾ, ਖੇਤਰੀ ਪਾਰਟੀਆਂ ਆਪਣੇ ਆਪ ਵਿੱਚ ਅਸਟੈਬਲਿਸ਼ ਹੁੰਦੀਆਂ ਦਿਖਾਈ ਦੇ ਰਹੀਆਂ, ਇਹ 5 ਸੂਬਿਆਂ ਦੇ ਨਤੀਜਿਆਂ ਨੇ ਵੀ ਦੱਸਿਆ। ਭੋਗਲ ਸਾਹਿਬ, ਇਹ ਚੰਗਾ ਸੰਕੇਤ ਹੈ ਡੈਮੋਕ੍ਰੇਸੀ ਲਈ? ਦੇਖੋ, ਸਾਡਾ ਜਿਹੜਾ ਲੋਕਤੰਤਰ ਹੈਗਾ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਸਾਡੀਆਂ ਜਿਹੜੀਆਂ ਨੈਸ਼ਨਲਿਸਟ ਪਾਰਟੀਜ਼ ਹੈ, ਨੈਸ਼ਨਲ ਲੈਵਲ ਦੀਆਂ ਪਾਰਟੀਜ਼ ਹੈ, ਜਦੋਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਪਿਲਰ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਉਹਦਾ ਨੁਕਸਾਨ ਹੁੰਦਾ ਜਾਂ ਉਹ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਖਰਾਬ ਹੁੰਦੀ ਹੈ, ਕੇਂਦਰੀ ਲੀਡਰਸ਼ਿਪ ਦਾ ਨੁਕਸਾਨ ਹੁੰਦਾ, ਤਾਂ ਖੇਤਰੀ ਪਾਰਟੀਆਂ ਸਟਰੋਂਗ ਹੋਈਆਂ। ਇਹ ਸਾਡੇ ਜਿਹੜੀ ਹੈ ਇੰਡੀਅਨ ਡੈਮੋਕ੍ਰੇਸੀ ਦਾ ਅਸੀਂ ਦੇਖਦੇ ਹਾਂ, 90s ਦੇ ਵਿੱਚ ਵੀ ਖੇਤਰੀ ਪਾਰਟੀਆਂ ਜਿਹੜੀਆਂ ਹੈਗੀਆਂ ਸਟਰੋਂਗ ਹੋਈਆਂ। ਔਰ ਜਦੋਂ ਕੋਈ ਨਾ ਕੋਈ ਸਟਰੋਂਗ ਕੇਂਦਰੀ ਪਾਰਟੀ ਆ ਜਾਂਦੀ ਹੈ, ਉਹ ਫੈਡਰਲ ਸਟਰਕਚਰ ਨੂੰ, ਰਾਜਾਂ ਦੇ ਅਧਿਕਾਰਾਂ ਨੂੰ ਵੀ ਹਨਨ ਪਹੁੰਚਾਉਂਦੀ ਹੈ, ਉਦੋਂ ਖੇਤਰੀ ਇਸ਼ੂਜ਼ ਵੀ ਜਿਹੜੇ ਹੈ ਖੜ੍ਹੇ ਹੋ ਜਾਂਦੇ ਹੈ, ਫਿਰ ਉਹ ਖੇਤਰੀ ਭਾਵਨਾਵਾਂ ਜਾਗਰਿਤ ਵੀ ਹੋ ਜਾਂਦੀਆਂ। ਸੋ ਇਸ ਕਰਕੇ ਇਹ ਖੇਤਰੀ ਜਿਹੜੀ ਲੀਡਰਸ਼ਿਪ ਡਿਵੈਲਪ ਹੋ ਰਹੀ ਹੈ ਇਸ ਵੇਲੇ, ਕਿਉਂਕਿ ਆਪੋਜੀਸ਼ਨ ਦੇ ਵਿੱਚ ਕੋਈ ਵੀ, ਅਸੀਂ ਸਾਰੇ ਜਾਣਦੇ ਹਾਂ ਕਿ ਦੇਰ ਇਜ਼ ਨੋ ਕ੍ਰੈਡੀਬਲ ਲੀਡਰ ਐਟ ਦਾ ਨੈਸ਼ਨਲ ਲੈਵਲ। ਇਸ ਕਰਕੇ ਫਿਰ ਖੇਤਰੀ ਲੀਡਰ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਜਿਹੜਾ ਹੈ ਐਡਵਾਂਟੇਜ ਇਸ ਸਿਚੁਏਸ਼ਨ ਦਾ ਹੋ ਰਿਹਾ ਔਰ ਹੁੰਦਾ ਰਹੇਗਾ। ਭੋਗਲ ਸਾਹਿਬ, ਮਮਤਾ ਬੈਨਰਜੀ ਉਹ ਰਾਜਨੇਤਾ ਜਿਨ੍ਹਾਂ ਨੇ ਇੱਕ ਵੱਖਰਾ ਫਰੰਟ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਇੱਕ ਵੱਡਾ ਸੰਮੇਲਨ ਵੀ ਸੱਦਿਆ ਸੀਗਾ, ਜਿਹੜੇ ਆਪੋਜੀਸ਼ਨ ਲੀਡਰ ਆ ਉਹਨਾਂ ਨੂੰ ਇਕੱਠਿਆਂ ਕੀਤਾ ਸੀ, ਮਮਤਾ ਬੈਨਰਜੀ ਉਹ ਉਸ ਨੂੰ ਇੱਕ ਵਾਰ ਫਿਰ ਅੱਗੇ ਲੈ ਕੇ ਜਾਣਗੇ? ਮਮਤਾ ਬੈਨਰਜੀ ਨੇ ਇਲੈਕਸ਼ਨ ਤੋਂ ਬਾਅਦ ਜਿਹੜੀ ਵੀ ਉਹਨਾਂ ਦੀਆਂ ਸਪੀਚਸ ਆਈਆਂ ਹੁਣ ਤੱਕ, ਜਿਹੜੀਆਂ ਮੇਰੀ ਨਜ਼ਰ 'ਚੋਂ ਗੁਜ਼ਰੀਆਂ, ਉਹ ਬਿਲਕੁਲ ਇਸੇ ਭਾਵਨਾ ਨਾਲ ਕੰਮ ਕਰ ਰਹੇ ਆ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਸ਼ਾਇਦ ਜਿਹੜੇ ਦੂਸਰੇ ਖੇਤਰੀ ਲੀਡਰ ਸੀਗੇ ਉਹਨਾਂ ਨੂੰ ਇਸ ਤਰੀਕੇ ਦਾ ਕੋਈ ਲੱਗਦਾ ਸੀਗਾ ਕਿ ਸ਼ਾਇਦ ਮਮਤਾ ਬੈਨਰਜੀ ਓਨੀ ਮਜ਼ਬੂਤ ਹੋ ਕੇ ਨਾ ਨਿਕਲ ਸਕੇ, ਕਿਉਂਕਿ ਬੀਜੇਪੀ RSS ਮਸ਼ੀਨ ਦਾ ਪ੍ਰੋਪੇਗੰਡਾ ਹੀ ਐਡਾ ਜ਼ਬਰਦਸਤ ਸੀਗਾ ਇਲੈਕਸ਼ਨ ਦੇ ਵਿੱਚ। ਮੀਡੀਆ ਦੇ ਥਰੂ ਇਸ ਤਰੀਕੇ ਨਾਲ ਪ੍ਰੋਪੇਗੰਡਾ ਕੀਤਾ ਗਿਆ ਕਿ ਉਹਨਾਂ ਨੂੰ ਲੱਗਦਾ ਸੀ ਕਿ ਬੰਗਾਲ ਤਾਂ ਅਸੀਂ ਲੈ ਲਿਆ, ਤੋ ਦੇਰ ਵਾਜ਼ ਲੈਕ ਆਫ ਕੋਨਫੀਡੈਂਸ ਪਲੱਸ ਜਿਹੜਾ ਹੈ ਖੇਤਰੀ ਲੀਡਰਸ਼ਿਪ। ਮੈਂ ਅੱਗੇ ਵੀ ਕਹਿੰਦਾ ਰਿਹਾ ਕਿ ਐਸੀਆਂ ਪ੍ਰੋਬਲਮਸ ਨੇ ਸਾਡੇ ਲੀਡਰਸ ਦੀਆਂ ਜਿਨ੍ਹਾਂ ਨੂੰ ਐਕਸਪਲੋਇਟ ਜਿਹੜੀ ਹੈ ਕੇਂਦਰੀ ਸਰਕਾਰ ਕਰਦੀ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਇੰਦਰਾ ਗਾਂਧੀ ਵੀ ਕਰਦੀ ਸੀ, ਔਰ ਇਸ ਕਰਕੇ ਉਹ ਖੁੱਲ੍ਹ ਕੇ ਜਿਹੜਾ ਹੈ ਉਹਦੇ ਖਿਲਾਫ ਆਉਣ ਦੀ ਜ਼ਰੂਰਤ ਨਹੀਂ ਰੱਖਦੇ ਸੀ। ਸੋ ਹੁਣ ਮਮਤਾ ਬੈਨਰਜੀ ਦੀ ਅਗਵਾਈ ਦੇ ਵਿੱਚ ਮੈਨੂੰ ਲੱਗਦਾ ਸ਼ੀ ਵਿਲ ਬਿਕਮ ਅ ਰੈਲਿੰਗ ਪੁਆਇੰਟ, ਔਰ ਖੇਤਰੀ ਲੀਡਰਸ਼ਿਪ ਜਿਹੜੀ ਹੈ ਉੱਠ ਕੇ ਕੋਈ ਨਾ ਕੋਈ ਜਿਹੜਾ ਹੈ ਇੱਕ ਨੈਸ਼ਨਲ ਲੈਵਲ ਦਾ ਦੁਆਰਾ ਤੋਂ ਕੋਈ ਗਠਬੰਧਨ ਬਣਨ ਦੀ ਸੰਭਾਵਨਾ ਵਾਲੇ ਪਾਸੇ ਤੁਰਨਗੇ। ਠੀਕ ਹੈ, ਕਮਲਜੀਤ ਸਿੰਘ ਸਰ, ਲੈਫਟ ਨੇ ਇੰਨੇ ਸਾਲ ਰਾਜ ਕੀਤਾ ਉੱਥੇ, 34 ਸਾਲ ਲੈਫਟ ਨੇ ਰਾਜ ਕੀਤਾ ਸਰ, ਪੱਛਮੀ ਬੰਗਾਲ ਦੇ ਵਿੱਚ ਇੱਕ ਟ੍ਰੈਂਡ ਹੈ, ਜਿਹੜੀ ਪਾਰਟੀ ਨੂੰ ਅਪਣਾ ਲੈਂਦੇ ਉਸ ਪਾਰਟੀ ਨੂੰ ਛੱਡਦੇ ਨਹੀਂ ਫਿਰ। ਕਮਲਜੀਤ, ਹੁਣ ਲੈਫਟ ਨੂੰ ਕੀ ਸੋਚਣਾ ਪਊਗਾ? ਦੇਖੋ, ਲੈਫਟ ਨੂੰ ਸਭ ਤੋਂ ਪਹਿਲੀ ਗੱਲ ਆਪਣੀ ਜਿਹੜੀ ਮੂਲ ਰਾਜਨੀਤੀ ਜਿਹੜੀ ਹੈਗੀ ਹੈ ਉਹਦੇ ਤੇ ਰਿਟਰਨ ਕਰਨਾ ਪਊਗਾ, ਕਿਉਂਕਿ ਬੜੀ ਦੇਰ ਤੋਂ ਖਾਸ ਕਰਕੇ ਪੱਛਮੀ ਬੰਗਾਲ ਵਾਲਾ ਲੈਫਟ ਜਿਹੜਾ ਹੈਗਾ ਉਹ ਅਸੀਂ ਸਮਝਦੇ ਹਾਂ ਵੀ ਉਹ ਕਿਤੇ ਨਾ ਕਿਤੇ ਡੀਰੇਲ ਹੋਇਆ, ਜਿਹਦਾ ਨਤੀਜਾ ਲੋਕਾਂ ਨੇ ਕੁਛ ਐਂਟੀ ਇਨਕੰਬੈਂਸੀ ਵੀ ਇੱਕ ਰਹੀ, ਲੇਕਿਨ ਐਂਟੀ ਇਨਕੰਬੈਂਸੀ 35 ਸਾਲਾਂ 'ਚ 7 ਵਾਰੀ ਆਣੀ ਸੀ, ਤੇ ਉਹਦੇ ਬਾਵਜੂਦ ਮਤਲਬ ਉਹ ਪਹਿਲਾਂ ਸਰਵਾਈਵ ਕਰਦੇ ਰਹੇ, ਲੇਕਿਨ ਖਾਸ ਕਰਕੇ ਸਿੰਗੂਰ ਤੇ ਨੰਦੀਗ੍ਰਾਮ ਉਹ ਜਗ੍ਹਾ ਬਣੀ ਜਿੱਥੋਂ ਬੇਸਿਕਲੀ ਲੈਫਟ ਨੇ ਆਪਣਾ ਮੈਂਟਲ ਟੈਸਟ ਕਰਨਾ ਸੀ, ਜਾਂ ਕਹਿ ਲਈਏ ਲੈਫਟ ਨੇ ਆਪਣਾ ਲਿਟਮਸ ਟੈਸਟ ਜਿਹੜਾ ਉਹ ਦੇਣਾ ਸੀਗਾ, ਉੱਥੇ ਲੈਫਟ ਮਿਸ ਕੀਤਾ ਬਹੁਤ ਬੁਰੇ ਤਰੀਕੇ ਨਾਲ ਬੰਗਾਲ ਦਾ, ਖਾਸ ਕਰਕੇ CPM CPI ਦੀ ਮੈਂ ਗੱਲ ਕਰ ਰਿਹਾ ਜਿਹੜਾ ਉੱਥੇ ਦਾ ਟ੍ਰੈਡੀਸ਼ਨਲ ਲੈਫਟ ਹੈ, ਤੇ ਉਹ ਜਿਹੜਾ ਖਮਿਆਜ਼ਾ ਉਹ ਉਹਨੂੰ ਬੜੇ ਬੁਰੇ ਤਰੀਕੇ ਨਾਲ ਭੁਗਤਣਾ ਪੈ ਰਿਹਾ ਹੈ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਵਾਰ ਵਾਰ ਆਪਾਂ ਗੱਲ ਕਰ ਰਹੇ ਹਾਂ ਵੀ ਇਹ ਚੋਣਾਂ ਦੇ ਵਿੱਚ ਖਾਸ ਕਰਕੇ ਬੀਜੇਪੀ ਵਾਰ ਵਾਰ ਇਹ ਕਲੇਮ ਕਰ ਰਹੀ ਹੈ ਕੱਲ ਤੋਂ ਕਿ ਸਾਡਾ ਗ੍ਰਾਫ ਉੱਪਰ ਗਿਆ, ਉਹਦਾ ਮੈਂ ਇੱਕ ਹੋਰ ਪਰਸਪੈਕਟਿਵ ਇਹ ਜ਼ਰੂਰ ਦੇਣਾ ਚਾਹੁੰਦਾ ਕਿ ਇਹ ਗ੍ਰਾਫ ਉੱਪਰ ਤਾਂ ਗਿਆ ਤੁਹਾਡਾ, ਬਟ ਐਟ ਵਟ ਕੋਸਟ? ਤੁਸੀਂ ਆਪਣਾ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਦੋਨੋਂ ਦੇ ਦੋਨੋਂ ਉੱਥੇ
ਤੇ ਉਸ ਦੌਰ ਚ ਕਰਦੇ ਨੇ ਜਦੋਂ ਬਿਲਕੁਲ ਸਾਫ਼ ਦਿਖ ਰਿਹਾ ਸੀਗਾ ਕਿ ਦੇਸ਼ ਜਿਹੜਾ ਹੈਗਾ ਉਹ ਕੋਰੋਨਾ ਦੀ ਭੱਠੀ ਦੇ ਵਿੱਚ ਦੁਬਾਰਾ ਝੁਕਣ ਜਾ ਰਿਹਾ ਹੈ, ਜਦੋਂ ਪਤਾ ਸੀਗਾ ਕਿ ਦੇਸ਼ ਦੇ ਲੋਕ ਜਿਹੜੇ ਨੇ ਉਹਨਾਂ ਵਾਸਤੇ ਸਾਡੇ ਕੋਲ ਲਾਉਣ ਲਈ ਵੈਕਸੀਨ ਹੈ ਨਹੀਂ, ਜਦੋਂ ਪਤਾ ਸੀਗਾ ਸਾਡੇ ਕੋਲ ਆਕਸੀਜਨ ਲੋਕਾਂ ਨੂੰ ਲਗਾਉਣ ਲਈ ਪ੍ਰਾਪਤ ਮਾਤਰਾ ਦੇ ਵਿੱਚ ਨਹੀਂ ਹੈ, ਉਸ ਦੌਰ ਦੇ ਵਿੱਚ ਅਮਿਤ ਸ਼ਾਹ ਤੇ ਮੋਦੀ ਜਿਹੜਾ ਬੇਸ਼ਰਮੀ ਦੇ ਨਾਲ ਬੰਗਾਲ ਇਲੈਕਸ਼ਨ ਦੇ ਉੱਤੇ ਸਾਰਾ ਇਹਨਾਂ ਨੇ ਦੇਸ਼ ਝੋਕਤਾ, ਤੇ ਉਸ ਤੋਂ ਬਾਅਦ ਵੀ ਉਹਦਾ ਨਤੀਜਾ ਜਿਹੜਾ ਹੈਗਾ ਜਦੋਂ ਹਾਰ ਦੇ ਇਹਨਾਂ ਦੇ ਮੱਥੇ ਹੱਥ ਲੱਗੀ ਹੈ, ਤਾਂ ਮੈਂ ਕਹਿੰਦਾ ਕਿ ਉਹ ਇਹਨਾਂ ਵਾਸਤੇ ਬਹੁਤ ਕੋਈ ਮਾਣ ਵਾਲੀ ਗੱਲ ਨਹੀਂ ਹੈ 3-80, ਉਹ ਬਲਕਿ ਇਹਨਾਂ ਵਾਸਤੇ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਹੈ ਜਿਹੜਾ ਇਹਨਾਂ ਨੇ ਦੇਸ਼ ਨੂੰ ਭੱਠੀ ਝੋਕਿਆ। ਦੂਜੀ ਗੱਲ ਜਿਹੜਾ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਜਿੰਨਾ ਕਮਿਊਨਲ ਪ੍ਰੋਪੇਗੰਡਾ ਜਿਹੜਾ ਹੈਗਾ ਕਮਿਊਨਲਾਈਜ਼ ਕਰਨ ਦੀ ਸੰਪਰਦਾਇਕਤਾ ਦੇ ਮੋੜ ਜਿਹੜਾ ਦੇਣ ਦੀ ਇਹਨਾਂ ਨੇ ਬੰਗਾਲ ਦੀ ਇਲੈਕਸ਼ਨ ਨੂੰ ਪੂਰੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਜਦੋਂ ਉੱਥੇ ਫਾਇਰਿੰਗ ਦੇ ਨਾਲ ਲੋਕ ਮਰੇ, ਉਸ ਫਾਇਰਿੰਗ ਦੇ ਵਿੱਚ ਮਰੇ ਲੋਕਾਂ ਦੇ ਨਾਲ ਜੇ ਕੋਈ ਹਮਦਰਦੀ ਜ਼ਾਹਰ ਕਰਦਾ ਸੀ ਉਹਨੂੰ ਵੀ ਇਹ ਧਰਮ ਦੇ ਨਾਲ ਜੋੜ ਕੇ ਦੇਖ ਰਹੇ ਸੀ। ਠੀਕ ਠੀਕ, ਜੋ ਇਹ ਜਿਹੜੀ ਹਾਲਤ ਸੀ ਇਹਨਾਂ ਦੀ ਉਹਦੇ ਬਾਵਜੂਦ ਬੰਗਾਲ ਨੇ ਇਹਨਾਂ ਨੂੰ ਹਰਾਇਆ। ਠੀਕ ਕਮਲਜੀਤ, ਫਿਰ ਮਮਤਾ ਬੈਨਰਜੀ ਨੂੰ ਚੰਡੀ ਪਾਠ ਕਿਉਂ ਕਰਨਾ ਪਿਆ ਜਨਤਕ ਤੌਰ ਤੇ? ਮਮਤਾ ਬੈਨਰਜੀ ਨੂੰ ਕੀ ਕਰਨਾ ਪਿਆ ਚੰਡੀ ਪਾਠ? ਦੇਖੋ ਮਮਤਾ ਬੈਨਰਜੀ ਦੇ ਬਾਰੇ ਮੈਨੂੰ ਐਸਾ ਕੁਛ ਨਹੀਂ ਹੈਗਾ ਕਿ ਮਮਤਾ ਬੈਨਰਜੀ ਬਾਰੇ ਅਸੀਂ ਕੋਈ ਨਵੇਂ ਸਿਰੇ ਤੋਂ ਰਿਵਿਊ ਕਰ ਲੈਣਾ। ਮਮਤਾ ਬੈਨਰਜੀ ਉਹੀ ਫੋਰਸ ਹੈ ਜਿਹੜੀ ਪਹਿਲਾਂ ਵੀ ਉੱਥੇ ਰਹੀ ਹੈ, ਨੋ ਡਾਊਟ। ਮਮਤਾ ਬੈਨਰਜੀ ਬੰਗਾਲ ਦੀਆਂ ਇਲੈਕਸ਼ਨਾਂ ਚ ਪੰਚਾਇਤ ਇਲੈਕਸ਼ਨਾਂ ਤੱਕ ਜੋ ਕਰਦੇ ਰਹੇ ਨੇ ਉਹ ਕੋਈ ਬਹੁਤ ਚੰਗਾ ਨਹੀਂ ਸੀ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜੇ ਬੀਜੇਪੀ ਨੂੰ ਕੋਈ ਟੱਕਰ ਦੇਣ ਦੇ ਵਿੱਚ ਇੱਕ ਕੰਸਿਸਟੈਂਟ ਫੋਰਸ, ਜਦੋਂ ਉਹਦੇ ਗੁਆਂਢੀ ਰਾਜ ਦੇ ਵਿੱਚ ਨਿਤੀਸ਼ ਬਾਰ ਬਾਰ ਬੀਜੇਪੀ ਦੇ ਖੇਮੇ ਚ ਜਾਂਦਾ ਤੇ ਵਾਪਿਸ ਆਉਂਦਾ, ਉਸ ਦੌਰ ਦੇ ਵਿੱਚ ਮਮਤਾ ਬੈਨਰਜੀ ਸਟੇ ਕਰਦੀ ਹੈ ਆਪਣੇ ਪੋਜੀਸ਼ਨ ਦੇ ਉੱਤੇ ਐਂਟੀ ਬੀਜੇਪੀ, ਸੋ ਇੱਕ ਕੰਸਿਸਟੈਂਟ ਐਂਟੀ ਬੀਜੇਪੀ ਫੋਰਸ ਦੇ ਤੌਰ ਤੇ ਕਮਲਜੀਤ ਮੈਂ ਵਾਪਸ ਆਉਂਗਾ। ਗਾਣਤ ਅਰੋੜਾ ਜੀ, ਤੁਸੀਂ ਆਪਣੀ ਗੱਲ ਵੀ ਰੱਖ ਲਈ ਸਰ, ਮੇਰਾ ਸਵਾਲ ਵੀ ਲੈ ਲਓ। ਦੀਵਾਨ ਜੀ, ਇਹ ਸਰ ਬੀਜੇਪੀ ਦੀ ਉੱਥੇ ਹਾਰ ਹੈ ਜਾਂ ਮਿਸਟਰ ਮੋਦੀ ਦੀ ਹਾਰ ਹੈ? ਦੇਖੋ ਏਦਾਂ ਕਿ ਮੈਂ ਸਭ ਤੋਂ ਪਹਿਲੇ ਮਾਨਯੋਗ ਕਮਲ ਜੀ ਦੀ ਗੱਲ ਸਰ ਦੇ ਦਿਓ, ਜਵਾਬ ਦੇ ਦਿਓ ਸਰ, ਮੈਨੂੰ ਪਤਾ ਤੁਸੀਂ ਜਵਾਬ ਦੇਣਾ ਸਰ। ਇਹ ਬੀਜੇਪੀ ਦੀ ਹਾਰ ਜਾਂ ਮਿਸਟਰ ਮੋਦੀ ਦੀ ਹਾਰ ਹੈ? ਸਰ ਪਹਿਲਾਂ ਆਪਾਂ ਕਲੀਅਰ ਕਰ ਲਈ ਨਾ, ਅੱਗੇ ਤੁਰਾਂਗੇ ਫਿਰ ਆਪਾਂ। ਇਹ ਗੱਲ ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕਾ ਕਿ ਬੀਜੇਪੀ ਦੀ ਹਾਰ ਨਹੀਂ ਹੋਈ ਕਿਤੇ ਵੀ, 3 ਤੋਂ 77 ਸੀਟਾਂ ਤੇ ਜਾਣਾ ਇਹ ਬੀਜੇਪੀ ਦੀ ਹਾਰ ਨਹੀਂ ਸਰ। ਮੋਦੀ ਸਾਹਿਬ ਦਾ ਮੈਜਿਕ ਹੈ, ਇਹ ਮੋਦੀ ਸਾਹਿਬ ਦਾ ਮੈਜਿਕ ਹੈ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਉਹ ਰਾਹੁਲ ਗਾਂਧੀ ਦੀ ਹਾਰ ਵੀ ਕਹਿ ਦਿਓ ਜਿਹਨੂੰ 0 ਸੀਟ ਮਿਲੀ, ਉਹ ਲੈਫਟ ਦੀ ਹਾਰ ਵੀ ਕਹਿ ਦਿਓ। ਬੇਸ਼ਰਮ ਤਾਂ ਇਹਨਾਂ ਨੂੰ ਹੋਣਾ ਚਾਹੀਦਾ, ਲੈਫਟ ਤੇ ਕਾਂਗਰਸ ਵਾਲਿਆਂ ਨੂੰ ਪਾਣੀ ਚਮਚੇ 'ਚ ਪਾਣੀ ਲੈ ਕੇ ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ, ਜਿਹਨਾਂ ਨੂੰ 0 ਸੀਟ ਮਿਲੀ। ਤੁਸੀਂ ਮੈਨੂੰ ਇਹ ਦੱਸੋ ਕਿ ਬੀਜੇਪੀ ਨੂੰ ਸੰਪਰਦਾਇਕ ਕਹਿ ਰਹੇ ਹੈ, ਮਮਤਾ ਬੈਨਰਜੀ ਦੇ ਚੰਡੀ ਪਾਠ ਨੂੰ ਸੈਕੂਲਰ ਕਹਿ ਰਹੇ ਹੈ, ਮੈਨੂੰ ਇਹ ਵੀ ਜਵਾਬ ਦੇ ਦੇਣ। ਇਹਨਾਂ ਨੇ IASF ਦੇ ਨਾਲ ਸਮਝੌਤਾ ਕੀਤਾ ਮੁਹੰਮਦ ਅਬਾਸ ਦੇ ਨਾਲ, ਇਹਨਾਂ ਕਿਹਾ ਸੀ ਕਿ ਕੋਰੋਨਾ ਦੇ ਵਿੱਚ 50% ਇਸ ਦੇਸ਼ ਦੇ ਹਿੰਦੂ ਮਰ ਜਾਣ। ਕੀ ਉਹ ਸੈਕੂਲਰਿਜ਼ਮ ਹੈ? ਇਹ ਸਾਨੂੰ ਪਾਠ ਸਿਖਾਉਂਦੇ ਆ ਸੈਕੂਲਰਿਜ਼ਮ ਦਾ? ਚਲੋ ਤੁਹਾਡਾ ਵੀ ਬਿਗ ਜ਼ੀਰੋ ਹੈ, ਲੈਫਟਿਸਟ ਦਾ ਵੀ ਬਿਗ ਜ਼ੀਰੋ ਹੈ, ਹਾਰ ਤੁਹਾਡੀ ਹੋਈ, ਬੀਜੇਪੀ ਦੀ ਹਾਰ ਨਹੀਂ ਹੋਈ। ਠੀਕ ਠੀਕ ਠੀਕ, ਮੈਂ ਹੋਰ ਥੋੜਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆ ਰਿਹਾ ਸਰ, ਵਾਪਸ ਆ ਰਿਹਾ। ਬੰਗਾਲ ਤੋਂ ਦੇਸ਼ ਨੂੰ ਕਿਹੜਾ ਸੁਣਿਆ? ਪੱਛਮੀ ਬੰਗਾਲ ਤੇ ਪੰਜਾਬ, ਜਦੋਂ ਪੱਛਮੀ ਬੰਗਾਲ ਦੇ ਲੋਕਾਂ ਦੀ ਗੱਲ ਕੀਤੀ ਜਾਂਦੀ ਹੈ, ਉੱਥੋਂ ਦੇ ਜੁੱਸੇ ਦੀ ਗੱਲ ਕੀਤੀ ਜਾਂਦੀ ਹੈ, ਅਣਖ ਦੀ ਗੱਲ ਕੀਤੀ ਜਾਂਦੀ ਹੈ, ਉੱਥੋਂ ਦੇ ਸੱਭਿਆਚਾਰ ਦੀ ਗੱਲ ਕੀਤੀ ਜਾਂਦੀ, ਤਾਂ ਪੰਜਾਬ ਦਾ ਜ਼ਿਕਰ ਵੀ ਹੁੰਦਾ, ਕਿਉਂਕਿ ਇਹ ਦੋਨੋਂ ਸੂਬੇ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਕੋਲ ਵਿੱਚ ਯੋਗਦਾਨ ਪਾਇਆ। ਅਤੇ ਪੱਛਮੀ ਬੰਗਾਲ ਅਤੇ ਪੰਜਾਬ, ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕਰਨਾ ਚਾਹੀਦਾ, ਇਹਨਾਂ ਦੋਨਾਂ ਨੂੰ ਇੱਕ ਮੰਚ 'ਤੇ ਰੱਖਣਾ ਚਾਹੀਦਾ, ਇਹਨਾਂ ਦੀ ਗੱਲ ਕਰਨੀ ਚਾਹੀਦੀ ਹੈ। ਨਹੀਂ, ਵਾਪਸ ਆ ਰਿਹਾ। ਪੱਛਮੀ ਬੰਗਾਲ ਦੇ ਨਤੀਜੇ ਨਾਲ ਦੇਸ਼ ਦੀ ਰਾਜਨੀਤੀ ਬਦਲ ਜਾਵੇਗੀ। ਹਰਦੀਪ ਸਿੰਘ ਇੰਗਰਾ ਸਰ, ਤੁਸੀਂ ਕਿਹਾ ਸੀ ਬੰਗਾਲੀਆਂ ਦਾ ਸੁਭਾਅ ਵੱਖਰਾ ਹੁੰਦਾ, ਤੁਸੀਂ ਪਹਿਲੇ ਸੈਗਮੈਂਟ ਵਿੱਚ ਇਹ ਗੱਲ ਕਹੀ ਸੀਗੀ, ਅਤੇ ਪੰਜਾਬੀਆਂ ਦਾ ਸੁਭਾਅ ਵੀ ਵੱਖਰਾ ਹੁੰਦਾ। ਹਰਦੀਪ ਸਿੰਘ ਇੰਗਰਾ ਸਰ, ਪੱਛਮੀ ਬੰਗਾਲ ਦੇ ਨਤੀਜਿਆਂ ਦਾ ਪੰਜਾਬ ਦੀ ਰਾਜਨੀਤੀ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ ਜਾਂ ਨਹੀਂ? ਹਰਦੀਪ ਸਿੰਘ ਇੰਗਰਾ ਕੇਪੀ, ਇਹ ਅੱਜ ਦੀ ਗੱਲ ਨਹੀਂ, ਇਹ ਤਾਂ ਅੰਗਰੇਜ਼ਾਂ ਨੂੰ ਪਤਾ ਸੀ ਅੱਜ ਤੋਂ 100 ਸਾਲ ਪਹਿਲਾਂ ਵੀ ਕਿ ਬੰਗਾਲੀ ਅਤੇ ਪੰਜਾਬੀ ਇਹ ਦੋ ਬਹੁਤ ਵੱਡੇ ਚੈਲੰਜ ਨੇ ਸਾਡੇ ਵਾਸਤੇ, ਅਤੇ ਉਹਨਾਂ ਨੇ ਆਪਦੀ ਪੂਰੀ ਦੁਨੀਆ ਦੀ ਸਿਆਸਤ 'ਚ ਸਭ ਤੋਂ ਕਮੀਨੀ ਹਰਕਤ ਅੰਗਰੇਜ਼ਾਂ ਨੇ ਜਿਹੜੀ ਕੀਤੀ ਹੈ ਉਹ ਪੰਜਾਬ ਦੀ ਅਤੇ ਬੰਗਾਲ ਦੀ ਵੰਡ ਕੀਤੀ ਹੈ। ਇਹ ਦੁਨੀਆ ਦੀ ਇੱਕੋ ਐਗਜ਼ਾਮਪਲ ਹੈ ਜਿੱਥੇ ਧਰਮ ਦੇ ਨਾਂ 'ਤੇ ਸੱਭਿਅਤਾਵਾਂ ਨੂੰ ਵੰਡਿਆ ਗਿਆ, ਅਤੇ ਅੱਜ ਵੀ ਸੱਭਿਅਤਾਵਾਂ ਰੋ ਰਹੀਆਂ ਨੇ।
ਪੰਜਾਬ ਦਾ ਕਲਚਰ ਚਾਹੇ ਪਾਕਿਸਤਾਨ ਦਾ ਪੰਜਾਬ ਹੈ ਚਾਹੇ ਭਾਰਤ ਦਾ ਪੰਜਾਬ ਹੈ ਉਹਨਾਂ ਦੇ ਸੱਭਿਆਚਾਰ ਦੇ ਵਿੱਚ ਕੋਈ ਫਰਕ ਨਹੀਂਗਾ। ਮੈਂ ਬੰਗਲਾਦੇਸ਼ ਵੀ ਜਾ ਕੇ ਆਇਆ, ਬੰਗਲਾਦੇਸ਼ ਦਾ ਸੱਭਿਆਚਾਰ ਤੇ ਆਪਣੇ ਵੈਸਟ ਬੰਗਾਲ ਦਾ ਸੱਭਿਆਚਾਰ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਇਹਨਾਂ ਨੂੰ ਵੰਡ ਕੇ ਨਾ ਤਾਂ ਉਹਨਾਂ ਦਾ ਕੱਖ ਰਿਹਾ ਵੰਡਣ ਵਾਲਿਆਂ ਦਾ ਤੇ ਸਭਿਅਤਾ ਅੱਜ ਵੀ ਰੋਂਦੀ ਹੈ। ਸਰ ਮੋਦੀ ਸਾਹਿਬ ਬੰਗਲਾਦੇਸ਼, ਕਿੰਗਰਾ ਸਾਹਿਬ ਮੋਦੀ ਸਾਹਿਬ ਬੰਗਲਾਦੇਸ਼ ਵੀ ਜਾ ਕੇ ਆਏ ਸੀਗੇ, ਇਸੇ ਲਈ ਗਏ ਸੀਗੇ? ਉਹ ਇਸੇ ਕਰਕੇ ਗਏ ਸੀਗੇ ਕਿ ਮੈਂ ਉੱਥੇ ਬੰਗਾ ਢਾਕਾ ਦੇ ਵਿੱਚ ਰਹਿ ਕੇ ਆਇਆ। ਮੈਂ ਉੱਥੇ ਦੁਰਗਾ ਪੂਜਾ ਹੁੰਦੀ ਵੇਖੀ ਔਰ ਦੁਰਗਾ ਪੂਜਾ ਦੇ ਮੈਂ 52 ਪੰਡਾਲਾਂ 'ਚ ਗਿਆ ਢਾਕਾ ਦੇ ਵਿੱਚ। ਔਰ ਆਪਣਾ ਜਿਹੜਾ ਉੱਥੇ ਕਮਿਸ਼ਨਰ ਸੀ ਬੰਗਲਾਦੇਸ਼ ਦਾ ਢਾਕਾ ਦਾ, ਉਸ ਵੇਲੇ ਉਹ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ ਸੀ, ਉਹ ਮੈਨੂੰ ਲੈ ਕੇ ਗਿਆ ਉਹਨਾਂ 52 ਉਹਦੇ ਜਿਹੜੇ ਉੱਥੇ ਕਾਲੀ ਮਾਤਾ ਦੇ ਜਿਹੜੇ ਉੱਥੇ ਪੂਜਾ ਲੱਗੀ ਹੋਈ ਸੀਗੀ ਪੂਜਾ ਦੁਸਹਿਰੇ ਤੋਂ ਬਾਅਦ। ਸੋ ਇਸ ਕਰਕੇ ਬੰਗਾਲ ਜਿਹੜਾ ਨਾ, ਤੁਸੀਂ ਦੇਖੋ ਸੁਭਾਸ਼ ਚੰਦਰ ਬੋਸ ਇੱਕੋ ਹੀ ਬੰਦਾ ਸੀ ਜਿਹੜਾ ਸਿਵਲ ਸਰਵਿਸ ਛੱਡ ਕੇ ਆਇਆ ਸੀ, ਬਾਕੀ ਸਾਰੇ ਝੂਠ ਬੋਲਦੇ ਆ। ਕੋਈ ਵੀ ਆਜ਼ਾਦੀ ਦਾ ਘੁਲਾਟੀਆ ਸਿਵਲ ਸਰਵਿਸ ਛੱਡ ਕੇ ਨਹੀਂ ਸੀ ਆਇਆ, ਸਾਰੇ ਝੂਠ ਬੋਲਦੇ ਆ, ਉਹਨਾਂ ਦਾ ਗਲਤ ਲਿਖਿਆ ਇਤਿਹਾਸ ਦੇ ਵਿੱਚ। ਸਿਰਫ ਸੁਭਾਸ਼ ਚੰਦਰ ਬੋਸ ਛੱਡ ਕੇ ਆਇਆ ਸੀ, ਉਹ ਜਰਨੈਲ ਬਣਿਆ ਤੇ ਪੰਜਾਬੀ ਉਹਦੇ ਫੌਜ ਦੇ ਸਿਪਾਹੀ ਬਣੇ। ਠੀਕ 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 ਵੇਖੋ ਤੁਸੀਂ ਉਦਾਹਰਣ ਕਿੱਥੇ ਜਾਂਦੀ ਹੈ। ਠੀਕ ਸਰ, ਫਿਰ ਤੁਸੀਂ ਦੇਖੋ ਬੰਕਮ ਚੰਦਰ, ਛੱਡੋ ਇਸ ਗੱਲ ਨੂੰ, ਆਰਐਸਐਸ ਨੂੰ ਸਥਾਪਿਤ ਕਰਨ ਵਾਲਾ ਬੰਗਾਲੀ ਸੀ, ਆਰਐਸਐਸ ਨੂੰ ਵੀ ਬੀਜੇਪੀ ਨੂੰ ਸਥਾਪਿਤ ਕਰਨ ਵਾਲਾ ਵੀ ਬੰਗਾਲੀ ਸੀ, ਸ਼ਾਮਾ ਪ੍ਰਸ਼ਾਦ ਮੁਖਰਜੀ ਸਾਹਿਬ। ਹਰਦੀਪ ਸਿੰਘ ਕਿੰਗਰਾ ਦੇ ਇਹਨਾਂ ਬਿਆਨਾਂ ਨਾਲ ਇਤਫਾਕ ਰੱਖਦੇ ਹੋ ਕਿ ਆਰਐਸਐਸ ਦੀ ਸਥਾਪਨਾ ਬੰਗਾਲੀ ਵੱਲੋਂ ਕੀਤੀ ਗਈ ਸੀ, ਤੇ ਜੇ ਤੁਸੀਂ ਸਰ ਇਤਫਾਕ ਰੱਖਦੇ ਹੋ ਤੇ ਫਿਰ ਉਸੇ ਬੰਗਾਲ ਵਿੱਚ ਤੁਹਾਨੂੰ ਥਾਂ ਕਿਉਂ ਨਹੀਂ ਮਿਲਦੀ ਪਈ? ਦਵਾਨ ਤਰੋੜਾ ਜੀ, ਸ਼ਾਮਾ ਪ੍ਰਸਾਦ ਮੁਖਰਜੀ ਨੇ ਸਾਡੇ ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਕੀਤੀ ਸੀ, ਉਹਦੀ ਨਹੀਂ, ਪਸ਼ਚਿਮ ਬੰਗਾਲ ਇੱਕੋ ਹੀ ਚੀਜ਼ ਹੈ। ਤੇ ਮੈਂ ਕਿੰਗਰਾ ਜੀ ਨੂੰ ਸਵਾਲ ਪੁੱਛਣਾ ਚਾਹੁੰਦਾ ਵਾ ਕਿ ਉੱਥੇ ਕਾਂਗਰਸ ਨੂੰ 0 ਸੀਟ ਮਿਲੀ ਆ, ਤੇ ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਕਾਂਗਰਸ ਨੂੰ 0 ਸੀਟ ਮਿਲੇਗੀ? ਉਹ ਸਾਡਾ ਹੀ ਬੂਟਾ ਲਾਇਆ ਹੈ ਮਮਤਾ ਬੈਨਰਜੀ, ਸਾਡਾ ਹੀ ਬੂਟਾ ਲਾਇਆ ਹੋਇਆ ਹੈ। ਸਮਾਨਤਾ ਦਰਜ ਕਰਾਈ ਪੰਜਾਬ ਔਰ ਪੱਛਮ ਬੰਗਾਲ ਦੇ ਲੋਕਾਂ ਦੇ ਨਾਲ, ਬਈ ਲੋਕ ਜਿਹੜੇ ਆ ਪੰਜਾਬ ਦੇ ਔਰ ਪੱਛਮ ਬੰਗਾਲ ਦੇ ਉਹ ਤਰ੍ਹਾਂ ਦੀ ਨੇਚਰ ਰੱਖਦੇ। ਮੇਰਾ ਮਤਲਬ ਇਹ ਆ ਕਿ ਜੇ ਬੰਗਾਲ ਦੇ ਲੋਕਾਂ ਨੇ ਤੁਹਾਨੂੰ 0 ਸੀਟ ਤੇ ਲਿਆ ਕੇ ਸੁੱਟਿਆ, ਪੰਜਾਬ 'ਚ ਵੀ ਆਉਣ ਵਾਲੇ ਸਮੇਂ ਤੁਹਾਡਾ ਇਹੀ ਹਾਲ ਹੋਣਾ। ਨਹੀਂ ਸਰ, ਇਹ ਸਵਾਲ ਹੀ ਹੈਨੀ ਸਰ, ਮੈਂ ਇਹੋ ਜਿਹਾ ਸਵਾਲ ਨਹੀਂ ਲੈਂਦਾ ਨਾ ਡਿਬੇਟ 'ਚ। ਭੋਗਲ ਸਾਹਿਬ, ਭੋਗਲ ਸਾਹਿਬ, ਰਵਿੰਦਰ ਨਾਥ ਟੈਗੋਰ, ਬੰਕਿਮ ਚੰਦਰ ਚੈਟਰਜੀ, ਸੁਭਾਸ਼ ਚੰਦਰ ਬੋਸ, ਇਹਨਾਂ ਜ਼ਿਕਰ ਕਰਨਾ ਜਦੋਂ ਪੰਜਾਬ 'ਚ ਆਉਂਦੇ ਹਾਂ, ਗੁਰੂ ਨਾਨਕ ਜੀ ਦਾ ਜ਼ਿਕਰ ਕਰਨਾ, ਆਪਣੇ ਹੋਰ ਗੁਰੂ ਭਗਤ ਸਿੰਘ ਦਾ ਜ਼ਿਕਰ ਕਰਨਾ, ਕਰਤਾਰ ਸਰਾਭ ਦਾ ਜ਼ਿਕਰ ਕਰਨਾ, ਸਰ ਇਹ ਜ਼ਿਕਰ ਸਿਆਸਤ ਨੂੰ ਸਿਰਫ ਉਦੋਂ ਹੀ ਸੂਟ ਕਰਦੇ ਜੋ ਚੋਣਾਂ ਹੁੰਦੀਆਂ ਸਰ, ਇਹਨਾਂ ਦੇ ਪਾਏ ਪੂਰਨੇ ਤਾਂ ਚੱਲਦੀ ਨਹੀਂ ਸਿਆਸਤ ਸਰ। ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਅਸੀਂ ਇਹਨਾਂ ਗੱਲਾਂ ਨੂੰ ਉਦੋਂ ਕਰਦੇ ਹਾਂ ਜਦੋਂ ਅਸੀਂ ਕਿਸੇ ਗੱਲ ਤੋਂ ਮੋੜਨਾ ਹੁੰਦਾ ਆਪਣੇ ਆਪ ਨੂੰ ਇਨਕਨਵੀਨੀਅੰਟ ਜਵਾਬ ਦੇਣ ਤੋਂ। ਸਵਾਲ ਇਹ ਹੈ ਕਿ ਇਸ ਵੇਲੇ ਜੋ ਨੈਰੇਟਿਵ ਸੈੱਟ ਹੋ ਰਿਹਾ ਹੈਗਾ, ਅਸੀਂ ਉਸ ਪਾਸੇ ਜਾਈਏ। ਅਸੀਂ ਕਰੰਟ ਪੋਲੀਟੀਕਲ ਸਿਚੁਏਸ਼ਨ ਦੀ ਜਿਹੜੀ ਹੈ ਜਾਂ ਆਉਣ ਵਾਲੀ ਪੋਲੀਟੀਕਲ ਸਿਚੁਏਸ਼ਨ ਦੀ ਗੱਲ ਕਰ ਰਹੇ ਹਾਂ, ਔਰ ਉਸ ਸੰਦਰਭ ਦੇ ਵਿੱਚ ਬੰਗਾਲ ਦੀ ਜਿਹੜੀ ਸਾਰੀ ਦੀ ਸਾਰੀ ਜੋ ਉੱਥੇ ਹੋਇਆ, ਉਸ ਨੇ ਆਉਣ ਵਾਲੇ ਦਿਨਾਂ 'ਚ ਪੂਰੀ ਦੀ ਪੂਰੀ ਇੰਡੀਅਨ ਪੋਲੀਟਿਕਸ ਦਾ ਨਵਾਂ ਨੈਰੇਟਿਵ ਜਿਹੜਾ ਹੈਗਾ ਉਸਨੂੰ ਉਹਦੀ ਨੀਂਹ ਰੱਖੀ ਹੈ, ਔਰ ਉਹ ਨੈਰੇਟਿਵ ਅੱਗੇ ਤੁਰੇਗਾ। ਉਸ ਦੇ ਵਿੱਚ ਬੰਗਾਲੀਆਂ ਦੇ ਜਿਹੜਾ ਇੱਕ ਸੈਪਰੇਟ ਕਰੈਕਟਰ ਹੋਣ ਦਾ ਜਾਂ ਉਹਨਾਂ ਦੇ ਇੱਕ ਉਹਨਾਂ ਦੀ ਇੱਕ ਯੂਨੀਕ ਪੋਜੀਸ਼ਨ ਹੋਣ ਦਾ ਗੱਲ ਕੀਤੀ ਜਾ ਸਕਦੀ ਹੈ ਜਿੱਥੋਂ ਤੱਕ ਹੈ, ਠੀਕ ਹੈ, ਉਹਨਾਂ ਉੱਥੇ ਇੰਟਲੈਕਚੁਅਲ ਟ੍ਰੈਡੀਸ਼ਨਸ ਜਿਹੜੀ ਹੈਗੀਆਂ ਉਹ ਬੜੀਆਂ ਸਟਰੋਂਗ ਰਹੀਆਂ ਨੇ, ਕਿਉਂਕਿ ਸਭ ਤੋਂ ਪਹਿਲਾਂ ਈਸਟ ਇੰਡੀਆ ਕੰਪਨੀ ਕਲਕੱਤਾ ਆਈ ਸੀ, ਉਹਨਾਂ ਨੇ ਉਹਨਾਂ ਨੂੰ ਮਾਡਰਨਿਟੀ ਸਭ ਤੋਂ ਪਹਿਲਾਂ ਜਿਹੜੀ ਇੰਡੀਆ 'ਚ ਆਈ ਉਹ ਬੰਗਾਲ 'ਚ ਆਈ, ਇਹਦੇ 'ਚ ਕੋਈ ਦੋ ਰਾਏ ਨਹੀਂ। ਉਹ ਕਿਤੇ ਲਾਹੌਰ ਆਈ ਹੁੰਦੀ ਤਾਂ ਪੰਜਾਬ ਉਸ ਤਰ੍ਹਾਂ ਦਾ ਹੋਣਾ ਸੀਗਾ, ਸੋ ਐਜੂਕੇਸ਼ਨ ਮੇਕਸ ਅ ਲੋਟ ਆਫ ਡਿਫਰੈਂਸ, ਇਹਦੇ 'ਚ ਕੋਈ ਦੋ ਰਾਏ ਨਹੀਂ। ਸੋ ਲੇਕਿਨ ਸਵਾਲ ਤਾਂ ਇਹ ਹੈ ਕਿ ਇਸ ਵੇਲੇ ਅਸੀਂ ਕਿੱਥੇ ਖੜੇ ਹਾਂ, ਅਤੇ ਇਸ ਵੇਲੇ ਬੰਗਾਲ ਦੀ ਜਿਹੜੀ ਲੀਡਰ ਹੈ ਮਮਤਾ ਬੈਨਰਜੀ, ਸ਼ੀ ਹੈਜ਼ ਟੇਕਨ ਅ ਲੀਡ, ਔਰ ਉਹ ਜਿਹੜਾ ਨੈਸ਼ਨਲ ਨੈਰੇਟਿਵ ਹੈ ਜਿਹੜਾ ਉਸ ਦੇ ਪਾਸੇ ਚੱਲ ਰਿਹਾ। ਭੋਗਲ ਸਾਹਿਬ, ਇੱਕ ਸਵਾਲ ਮੈਨੂੰ ਲੈ ਲੈਂਦਾ ਤੁਹਾਡੇ ਤੋਂ, ਮਮਤਾ ਬੈਨਰਜੀ ਜਦੋਂ ਕਹੇ ਬੰਗਾਲ ਨੇ ਭਾਰਤ ਨੂੰ ਬਚਾ ਲਿਆ, ਸਰ ਇਹਦਾ ਮਤਲਬ ਕੀ ਹੈ? ਇਸ ਦਾ ਮਤਲਬ ਇਹ ਹੈ ਕਿ ਜਿਹੜੀ ਇੱਕ ਟ੍ਰੈਂਡ ਸਾਰੇ ਕੰਟਰੀ 'ਚ ਚੱਲਿਆ ਆ ਰਿਹਾ ਸੀਗਾ, ਦੇਖੋ ਬੀਜੇਪੀ ਪਹਿਲਾਂ ਵੀ ਹਾਰੀ ਹੈ, ਬੀਜੇਪੀ ਮੱਧ ਪ੍ਰਦੇਸ਼ 'ਚ ਹਾਰੀ ਹੈ, ਬੀਜੇਪੀ ਰਾਜਸਥਾਨ 'ਚ ਹਾਰੀ ਹੈ, ਬੀਜੇਪੀ ਬਿਹਾਰ 'ਚ ਵੀ ਹਾਰੀ ਹੈ, ਉਹ ਬਾਅਦ ਦੇ ਵਿੱਚ ਠੀਕ ਹੈ ਨਿਤਿਸ਼ ਨੇ ਜੋ ਕੁਛ ਵੀ ਕੀਤਾ ਡਿਸਪਾਈਟ ਔਲ ਉਹਨਾਂ ਦੇ
और उत्थे दल बदल करके सरकारां जिहड़ियां किदां तोड़ियां गईयां कर्नाटका च होया, लेकिन ममता बैनर्जी ने जे इह कहा कि मैं बचा लिया तां मीनस के एड्डी जबरदस्त फाइट उन्होंने दित्ती, क्योंकि नैरेटिव ही यह बन गया सीगा, हालांकि एक सूबे की राजनीति है लेकिन नैरेटिव यह बन गया कि मोदी वर्सिज ममता बैनर्जी, सारी की सारी जी नैशनल लैवल की लीडरशिप उत्थे टुक गई ते कुदरती उस तरह की कहानी बन गई। सो इस करके वह सही कहिंदे आ सर मोदी साहब हारे आ, बिल्कुल हारे है, बीजेपी नहीं मानती सर, बीजेपी नहीं मानती सर, ना मन्ने बीजेपी नूं ये सूट नहीं करता, क्योंकि देखो जे नॉर्मल हालातां च इह इलैक्शन हुंदे तां फिर असीं नहीं सी कहिंदे कि मोदी साहब हारे। जिस तरीके नाल मोदी और अमित शाह ने उत्थे जाके अपनी पूरी दी पूरी शक्ति झोंक दित्ती, इस सारे दे नैरेटिव नूं उन्होंने ममता वर्सिज मोदी बनाया, तां हुण इहदे च कोई दो राय नहीं, उन्हां नूं मनना चाहीदा कि मोदी हार गया उत्थे। ठीक ठीक है। कमलजीत सिंह, जदों किसान आगू उत्थे पछमी बंगाल दे विच जाके प्रचार करदे, मैं किसानां नूं वी सवाल कीता सीगा, ओह इह कहिंदे सीगे कि असीं इह नहीं कह रहे कि उत्थे बीजेपी हार जूगी जां कुछ है, ओह कहिंदे सी उत्थे बिल्कुल साडी पोजीशन बड़ी क्लियर सी। सर सुन लो सर, सर सुन लो सर, सर सुन लो कमलजीत जी, ओह कहिंदे सीगे 4-5% वोट दा स्विंग लैके असीं जा रहे हैं, ओह स्विंग है बीजेपी दी हार दा कारण बनूगी। कमलजीत अज तुहाडे बयान बदल गए जां उसे बयान ते खड़े हो? नहीं नहीं, असीं बिल्कुल उसे बयान ते खड़े हां। तुसीं खास करके देखो जिथे मतलब मजबूत जड़ियां रैलियां होईयां खास करके किसान आगुआं दियां, उन्हां सारियां थावां दे उत्ते इन्हां दी पोजीशन जिहड़ी हैगी आ बहुत डावांडोल होई है, बहुत ज्यादा नीचे गई है उत्थे, या जिवें नंदीग्राम दे केस च चलो एक डायलेमा वाली सिचुएशन हले भी बनी हुई है, उन्होंने मंग कीती है, हालांकि नंदीग्राम भी जिहड़ा हैगा वह इन्हां दी बहुत फसवी टक्कर के बावजूद उत्थे भी किसानी का असर जिहड़ा हैगा वह देखण नूं स्पष्ट मिलिया, ते किसानां दे आगुआं दा उत्थे जाण दा मतलब है पास किए ने डेमोक्रेसी पैरां थले दरड़ के जिस तरीके ने फॉर्म एक्ट लिया ने, सो उस डेमोक्रेसी की दुहाई देने असीं बंगाल च गए सी, तो लोगों ने कबूल किया, लोगों ने इस गल नूं मन्निया कमलजीत जीरो मिलिया। कमलजीत मेरा सवाल पार्टियां ने जिन्होंने फैसला किया नहीं, सीपीएम सीपीआई का फैसला गलत थी, जिस किस्म का फैसला उन्होंने किया जिन्होंने जो ISF का भी जिक्र कर रहे हैं उन्होंने जिस किस्म का अलायंस उन्होंने बना के फैसला किया, फैसला ही गलत सी, असीं इसनूं पहले ही उपयोग किया सर। जे कमलजीत तुहाडी तां गलबात हुंदी है ना सारे लीडरां नाल, कमलजीत तुहाडी तां गलबात हुंदी है ना सारे लीडरां नाल, हनन मोला सर इहदे की कमेंट करनगे? हनन मोला उन्होंने अपना जवाब खुद देना पड़ेगा, लेकिन वो मैनू नहीं लगता कि संयुक्त मोर्चे के बिहाफ के उत्ते कोई ये बारे कुछ कमेंट करेंगे, संयुक्त मोर्चे के बिहाफ के उत्ते कमेंट सारे दी कला कला नहीं कर सकता। ठीक, मैं एक छोटा ब्रेक लेके वापस आ रहे हैं दवान परोड़ा जी, वापस आ रहे हैं सर, एक छोटा ब्रेक तो वापस आएंगे। बंगाल तो देश को कड़ा सुनेहा, बहुत बड़ा सुनेहा गया, कड़ा सुनेहा गया उसे समझने की कोशिश कर रहे हैं, वापस आ रहे हैं। ਗੱਲ ਅਸੀਂ ਇਹ ਪੁੱਛਦੇ ਹਾਂ ਕਿ ਪੱਛਮੀ ਬੰਗਾਲ ਦੇ ਨਤੀਜਿਆਂ ਨਾਲ ਦੇਸ਼ ਦੀ ਰਾਜਨੀਤੀ ਬਦਲ ਜਾਵੇਗੀ। ਹਰਦੀਪ ਸਿੰਘ ਇੰਗਰਾ ਸਰ, ਤੁਹਾਨੂੰ ਲੱਗਦਾ ਕਿਸਾਨ ਅੰਦੋਲਨ ਦਾ ਅਸਰ ਹੋਇਆ ਪੱਛਮੀ ਬੰਗਾਲ 'ਤੇ? ਮੈਂ ਛੋਟਾ ਜਿਹਾ ਇੱਕ ਉਦੋਂ ਪਹਿਲਾਂ ਬੋਲਦਿਆਂ, ਇੱਕ ਬੰਗਾਲ ਅਤੇ ਪੰਜਾਬ ਦੇ ਵਿੱਚ ਹੋਰ ਵੀ ਸਿਮਿਲੈਰਿਟੀ ਹੈ, ਨਾ ਤਾਂ ਪੰਜਾਬ ਬੀਜੇਪੀ ਨੂੰ ਵੜਨ ਦੇਵੇ ਅਤੇ ਨਾ ਹੀ ਬੰਗਾਲ ਬੀਜੇਪੀ ਨੂੰ ਵੜਨ ਦੇਵੇ, ਇਹ ਵੀ ਇੱਕ ਸਿਮਿਲੈਰਿਟੀ ਹੈ। ਇੱਕ ਦੋ ਵਾਰੀ ਉਹ ਅਕਾਲੀ ਦਲ ਦੇ ਮੋਢਿਆਂ 'ਤੇ ਚੜ੍ਹ ਕੇ ਆ ਗਏ ਹੈ ਪਰ ਵੜਨ ਨਹੀਂ ਦਿੱਤਾ, ਸਿੱਧਾ ਤੁਸੀਂ ਕਦੇ ਆ ਕੇ ਵੇਖ ਲਓ, ਨਾ ਪੰਜਾਬ ਵੜਨ ਦੇਵੇ। ਚਲੋ ਪੱਛਮੀ ਬੰਗਾਲ ਨੂੰ ਸਰ ਤੁਹਾਨੂੰ ਹੀ ਮਨਾ ਕਰਦਾ ਸਰ, ਤੁਸੀਂ ਬਹੁਤ ਸਾਰਾ ਰਾਜ ਕੀਤਾ ਅਤੇ ਤੁਹਾਨੂੰ ਹੀ ਮਨਾ ਕੀਤਾ ਹੋਇਆ ਹੁਣ, ਆਪਾਂ ਅੱਗੇ ਵਧੀਏ। ਕਿਸਾਨ ਸੰਘਰਸ਼ ਦੂਜੀ ਗੱਲ ਜਿਹੜੀ ਕਿਸਾਨ ਸੰਘਰਸ਼ ਦਾ ਅਸਰ ਹੋਇਆ, ਇੱਕ ਮਿੰਟ ਦਵਾਨ ਜੀ ਆ ਰਿਹਾ ਸਰ, ਦਵਾਨ ਜੀ ਆ ਰਿਹਾ ਪਲੀਜ਼। ਹਾਂਜੀ ਹਰਦੀਪ ਜੀ, ਦੇਖੋ ਕੇਪੀ, ਕਿਸਾਨ ਅੰਦੋਲਨ ਨੂੰ ਨਾ ਕੋਈ ਪੋਲੀਟੀਕਲ ਟਿੰਜ ਨਾ ਦਿਓ। ਮੈਂ ਬਹੁਤ ਵਾਰੀ ਤੁਹਾਡੇ ਚੈਨਲ ਤੇ ਕਿਹਾ ਹੈਗਾ ਕਿ ਕਿਸਾਨ ਅੰਦੋਲਨ ਜਿਹੜਾ ਹੈ ਉਹਨੂੰ ਜਿੰਨਾ ਚਿਰ ਇਹ ਪੋਲੀਟੀਕਲ ਰੱਖਿਆ ਜਾਏਗਾ ਨਾ ਉਹਨਾਂ ਚਿਰ ਉਹ ਕਾਰਜ। ਤੁਸੀਂ ਇਹ ਦੱਸ ਦਿਓ ਅਸਰ ਹੋਇਆ ਕਿ ਨਹੀਂ ਹੋਇਆ ਸਰ, ਪੋਲੀਟੀਕਲ ਟਿੰਜ ਮਿਲ ਗਿਆ ਸਰ, ਤੁਸੀਂ ਅਸਰ ਦੱਸ ਦਿਓ ਹੋਇਆ ਕਿ ਸਰ, ਕਿਸਾਨ ਆਪ ਕਹਿ ਰਹੇ ਆ ਸਰ, ਉਹਨਾਂ ਦੇ ਆਗੂ ਆਪ ਕਹਿ ਰਹੇ ਆ ਸਾਡੀ ਨੈਤਿਕ ਜਿੱਤ ਹੈ ਇਹ, ਉਹ ਇਹ ਕਹਿ ਰਹੇ ਆ। ਮੈਂ ਦੇਖੋ ਉਹ ਕੁਝ ਕਹੀ ਜਾਣ, ਜਿਸ ਦਿਨ ਕਿਸਾਨ ਅੰਦੋਲਨ ਨੇ ਪੋਲੀਟੀਕਲ ਟਿੰਜ ਲੈ ਲਿਆ ਉਸ ਦਿਨ ਕਿਸਾਨ ਅੰਦੋਲਨ ਦਾ ਨੁਕਸਾਨ ਹੋਏਗਾ। ਕਿਸਾਨ ਅੰਦੋਲਨ ਨੁਕਸਾਨ ਹੋਊਗਾ ਸਰ, ਸਰ ਤੁਹਾਡੇ ਵਰਗੇ ਕੌਮੀ ਪਾਰਟੀਆਂ ਨੁਕਸਾਨ ਹੋਊਗਾ ਸਰ। ਕੇਪੀ ਬੀਜੇਪੀ ਚ ਵੀ ਕਿਸਾਨ ਹੈ, ਉਹ ਵੀ ਦੁਖੀ ਹੈ, ਕਿਸਾਨ ਕਾਂਗਰਸ ਚ ਉਹ ਵੀ ਦੁਖੀ ਹੈ, ਚਲੋ ਕਿਸਾਨ ਕਾਂਗਰਸ ਮੇਰੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਕਿੰਗਰਾ ਸਾਹਿਬ, ਮੇਰੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਤੁਸੀਂ, ਉਹ ਡੀਐਮਕੇ ਚ ਉਹ ਵੀ ਦੁਖੀ ਹੈ, ਹਰਦੀਪ ਸਿੰਘ ਕਿੰਗਰਾ ਟੀਐਮਸੀ ਚ ਉਹ ਵੀ ਦੁਖੀ ਹੈ। ਮੈਂ ਸਰ ਸਵਾਲ ਸੌਖਾ ਕਰ ਦੇਣਾ ਤੁਹਾਨੂੰ ਕਿੰਗਰਾ ਸਾਹਿਬ, ਆਪਾਂ ਕਿਉਂ ਔਖੇ ਹੋ ਰਹੇ ਹਾਂ, ਆਪਾਂ ਸਵਾਲ ਸੌਖਾ ਕਰ ਲੈਂਦੇ ਹਾਂ। ਕਿੰਗਰਾ ਸਾਹਿਬ ਤੁਸੀਂ ਇਹ ਮੰਨਦੇ ਹੋ ਕਿ ਕਿਸਾਨਾਂ ਦਾ ਕੋਈ ਅਸਰ ਨਹੀਂ ਹੋਇਆ ਪੱਛਮੀ ਬੰਗਾਲ 'ਚ? ਗੱਲ ਖਤਮ ਕਰੋ ਸਰ। ਦੇਖੋ ਮੈਂ ਇਹ ਮੰਨਦਾ ਕਿ ਪੱਛਮੀ ਬੰਗਾਲ ਦੇ ਵਿੱਚ
किसान अंदोलन का असर बिल्कुल नहीं होया। चलो ठीक है, मैंने पता है सर तुम यही कहना, प्लीज एक मिनट रोको सर, दवान तरोड़ा जी कारण है। ठीक है ठीक, मैं सर आऊंगा वापस आऊंगा। दवान तरोड़ा जी, सर तुम खेती कानून चंगे कह के उत्थे प्रचार किया सीगा? ਇਹ ਅਸਾਮ ਦੇ ਵਿੱਚ ਇਹਨਾਂ ਨੇ ਰੈਲੀਆਂ ਕੀਤੀਆਂ ਕਿਸਾਨਾਂ ਨੇ, ਇਹਨਾਂ ਨੇ ਪਾਂਡੀਚਰੀ ਦੇ ਵਿੱਚ ਰੈਲੀਆਂ ਕੀਤੀਆਂ, ਇਹਨਾਂ ਨੇ ਪੱਛਮ ਬੰਗਾਲ ਦੀਆਂ 292 ਸੀਟਾਂ 'ਤੇ ਐਲਾਨ ਕੀਤਾ ਸੀ ਕਿ ਅਸੀਂ ਰੈਲੀਆਂ ਕਰਾਂਗੇ। ਤੁਸੀਂ ਦੇਖੋਗੇ ਨੰਦੀਗ੍ਰਾਮ ਦੇ ਵਿੱਚ ਪਹਿਲੀ ਰੈਲੀ। ਦਵਾਨ ਜੀ ਸਰ ਆਪਾਂ ਇੱਦਾਂ ਨਾ ਕਰੀਏ ਸਰ, ਮੈਂ ਸਵਾਲ ਇਹ ਕੀਤਾ ਜੀ ਸਰ ਖੇਤੀ ਕਾਨੂੰਨ, ਇੱਕ ਮਿੰਟ ਸਰ ਸੁਣ ਲਓ ਨਾ ਦਵਾਨ ਪੁਰਾਣਾ ਜੀ, ਇੱਦਾਂ ਨਾ ਕਰੋ ਪਲੀਜ਼। ਖੇਤੀ ਕਾਨੂੰਨ ਦੇਸ਼ ਦੇ ਕਿਸਾਨਾਂ ਲਈ ਚੰਗੇ ਹੈ, ਤੁਸੀਂ ਇਹਨਾਂ ਚਾਰ ਸੂਬੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਇਹ ਕਹਿ ਕੇ ਪ੍ਰਚਾਰ ਕੀਤਾ ਸੀ ਜਾਂ ਨਹੀਂ? ਦਵਾਨ ਜੀ ਖੇਤੀ ਕਾਨੂੰਨਾਂ ਦਾ ਤਾਂ ਸਾਰੇ ਮੁਲਕ ਨੂੰ ਪਤਾ ਕਿ ਖੇਤੀ ਕਾਨੂੰਨ ਸਰ ਤੁਸੀਂ ਪ੍ਰਚਾਰ ਵਿੱਚ ਸ਼ਾਮਲ ਕੀਤਾ ਸੀ ਜਾਂ ਨਹੀਂ? ਦਵਾਨ ਜੀ ਪ੍ਰਚਾਰ ਐਸਾ ਹੈ ਕਿ ਸਾਨੂੰ ਇੰਨਾ ਪਤਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੇ 5 ਸਟੇਟਾਂ ਦੇ ਵਿੱਚ ਸਾਨੂੰ ਸਮਰਥਨ ਦਿੱਤਾ। ਚਲੋ ਠੀਕ ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਦਵਾਨ ਜੀ, ਠੀਕ ਹੈ ਸਰ, ਦਵਾਨ ਜੀ ਠੀਕ ਹੈ ਸਰ, ਦਵਾਨ ਜੀ ਠੀਕ ਹੈ। ਕਾਰਿਆਕਰਤਾਵਾਂ ਤੇ ਬੀਜੇਪੀ ਦੇ ਕਾਰਿਆਕਰਤਾਵਾਂ ਤੇ ਹਮਲਾ ਹੋਇਆ। ਅੱਜ ਕੂਚ ਬਿਹਾਰ ਦੇ ਵਿੱਚ ਇੱਕ ਬੀਜੇਪੀ ਦੇ ਕਾਰਿਆਕਰਤਾ ਦੀ ਹੱਤਿਆ ਕਰਤੀ। ਮੋਗੇ ਦੇ ਵਿੱਚ ਆਪਣੇ ਲੋਕਲ ਬਾਡੀ ਚੁਣਾਵ ਦੇ ਦੌਰਾਨ 2 ਅਕਾਲੀ ਕਾਰਿਆਕਰਤਾਵਾਂ ਦੀ ਹੱਤਿਆ ਕਰਤੀ। ਇਹਨਾਂ ਦੀ ਮਾਨਸਿਕਤਾ ਦੇਖੋ, ਠੀਕ ਹੈ ਸਰ, ਖੂਨ ਖਰਾਬਾ ਕਰਨਾ ਚਾਹੁੰਦੇ ਆ ਪੂਰੇ ਮੁਲਕ ਦੇ ਵਿੱਚ। ਠੀਕ ਠੀਕ ਹੈ ਸਰ, ਠੀਕ ਹੈ ਠੀਕ ਹੈ ਦਵਾਨ ਜੀ, ਤੁਹਾਨੂੰ ਠੀਕ ਹੈ, ਤੁਹਾਨੂੰ ਵਿਆਪਮ ਯਾਦ ਹੈ ਅਰੋੜਾ ਸਾਹਿਬ? ਵਿਆਪਮ ਯਾਦ ਹੈ, ਵਿਆਪਮ ਯਾਦ ਹੈ ਉਹਦੇ ਚ ਕਿੰਨੀਆਂ ਹੱਤਿਆਵਾਂ ਹੋਈਆਂ ਵਿਆਪਮ ਚ? ਠੀਕ ਠੀਕ ਹੈ ਸਰ, ਹਰਦੀਪ ਸਿੰਘ ਅੰਗਰਾ ਪਲੀਜ਼ ਦਵਾਨ ਤਰੋੜਾ ਜੀ। ਹਾਂਜੀ ਭੋਗਲ ਸਾਹਿਬ, ਭੋਗਲ ਸਾਹਿਬ ਮੈਂ ਇੱਕ ਚੀਜ਼ ਸਮਝਣਾ ਚਾਹੁੰਦਾ। ਕਿਸਾਨ ਆਗੂ ਕਹਿ ਰਿਹਾ ਸਾਡਾ ਅਸਰ ਹੋਇਆ ਉੱਥੇ, ਹਰਦੀਪ ਸਿੰਘ ਇੰਗਰਾ ਕਹਿੰਦੇ ਆ ਕਹਿੰਦੇ ਸਾਡਾ ਅਸਰ ਕਿਸਾਨਾਂ ਦਾ ਅਸਰ ਉੱਥੇ ਨਹੀਂ ਹੋਇਆ। ਦਵਾਨ ਪਰੋੜਾ ਜੀ ਮੇਰੇ ਸਵਾਲ ਦਾ ਜਵਾਬ ਹੀ ਨਹੀਂ ਦੇ ਰਹੇ ਕਿ ਇਹਨਾਂ ਨੇ ਖੇਤੀ ਕਾਨੂੰਨਾਂ ਨੂੰ ਚੰਗਾ ਕਹਿ ਕੇ ਉੱਥੇ ਪ੍ਰਚਾਰਿਆ ਕਿ ਨਹੀਂ ਪ੍ਰਚਾਰਿਆ ਸਰ? ਕਿਸਾਨਾਂ ਦਾ ਅਸਰ ਹੋਇਆ ਕਿਉਂਕਿ ਮਮਤਾ, ਇੱਕ ਮਿੰਟ ਦਵਾਨ ਜੀ ਪਲੀਜ਼ ਮਮਤਾ ਬੈਨਰਜੀ ਨੇ ਕਿਹਾ ਭੋਗਲ ਸਾਹਿਬ ਕਿ ਹੁਣ ਖੇਤੀ ਨੂੰ ਰੱਦ ਕਰ ਦੇਣੇ ਚਾਹੀਦੇ ਹੈ, ਇਹ ਫੈਸਲਾ ਜਿਹੜਾ ਕਿਸਾਨਾਂ ਨੇ ਕਰਤਾ। ਕੇਪੀ ਜੀ ਮੈਂ 2 ਗੱਲਾਂ ਕਹੂੰਗਾ ਜੀ। ਇੱਕ ਤਾਂ ਤੁਸੀਂ ਜਿਹੜਾ ਪੁੱਛ ਰਹੇ ਹੋ ਕਿ ਕਿਸਾਨ ਅੰਦੋਲਨ ਦਾ ਅਸਰ ਹੋਇਆ ਕਿ ਉੱਥੇ ਨਹੀਂ ਹੋਇਆ ਜੀ, ਕਿਸਾਨ ਅੰਦੋਲਨ ਦਾ ਅਸਰ ਬਾਕਾਇਦਾ ਉੱਥੇ ਹੋਇਆ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਜਿੱਥੇ ਹੋਰ ਜਗ੍ਹਾ ਇਲੈਕਸ਼ਨ ਜਿੱਥੇ ਕਿਤੇ ਬੀਜੇਪੀ ਜਿੱਤ ਵੀ ਗਈ, ਉੱਥੇ ਵੀ ਜਿਹੜਾ ਹੈ ਉਹਦਾ ਇਲੈਕਸ਼ਨ ਉਹਦਾ ਰਿਜ਼ਲਟ ਜਿਹੜਾ ਉਹਦਾ ਜਿਹੜਾ ਇੰਪੈਕਟ ਆ ਉਹਨੂੰ ਅਸੀਂ ਰੂਲ ਆਊਟ ਨਹੀਂ ਕਰ ਸਕਦੇ, ਕਿਉਂਕਿ ਕਿਸਾਨ ਕਿਉਂਕਿ ਜਿਹੜਾ ਕਿਸਾਨ ਅੰਦੋਲਨ ਹੈਗਾ ਉਹ ਇੱਕ ਬਹੁਤ ਬੜਾ ਫੀਨੋਮੇਨਾ ਜਿਹੜਾ ਹੈਗਾ ਉਹ ਬਣ ਕੇ ਉਭਰਿਆ। ਕਈ ਮਹੀਨਿਆਂ ਤੋਂ ਕਿਸਾਨ ਡਟੇ ਹੋਏ ਔਰ ਸਾਰੇ ਦੇਸ਼ ਦੇ ਵਿੱਚ ਇੱਕ ਡਿਬੇਟ ਹੋਈ, ਔਰ ਜਿਹੜੇ ਛੋਟੇ ਕਿਸਾਨ ਹੈ ਕਿਉਂਕਿ ਵੈਸਟ ਬੰਗਾਲ, ਅਸਾਮ ਐਟਸੈਟਰਾ, ਇੱਧਰ ਜਿੱਥੇ ਵੀ ਕੋਈ ਛੋਟਾ ਕਿਸਾਨ ਹੈਗਾ ਜਾਂ ਮੀਡੀਅਮ ਲੈਵਲ ਦਾ ਫਾਰਮਰ ਹੈਗਾ, ਉਹਨੂੰ ਪਤਾ ਕਿ ਇਹ ਐਕਟ ਜਿਹੜਾ ਹੈ ਉਸਨੂੰ ਕਿਸ ਤਰੀਕੇ ਨਾਲ ਕਿੱਦਾਂ ਮਾਰੇਗਾ। ਸੋ ਉਹਦਾ ਅਸਰ ਤਾਂ ਅਸੀਂ ਰੂਲ ਆਊਟ ਨਹੀਂ ਕਰ ਸਕਦੇ, ਉਹ ਹੋਇਆ, ਉਹਦਾ ਇਫੈਕਟ ਕਿਤੇ ਜ਼ਿਆਦਾ ਹੋ ਗਿਆ ਕਿਤੇ ਘੱਟ ਹੋ ਗਿਆ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਜਿਹੜੇ ਸਾਡੇ CPIML ਲਿਬਰੇਸ਼ਨ ਗਰੁੱਪ ਦੇ ਜਿਹੜੇ ਨੁਮਾਇੰਦੇ ਨੇ ਉਹ ਗੱਲ ਕਰਦੇ ਨੇ ਲੈਫਟ ਫਰੰਟ ਦੀ ਪਰਫਾਰਮੈਂਸ ਦੀ, ਮੈਂ ਇੱਕ ਗੱਲ ਜਿਹੜੀ ਬਾਰ ਬਾਰ ਕਹਿੰਦਾ ਕਿ ਹਿੰਦੁਸਤਾਨ ਦੇ ਵਿੱਚ ਲੀਡਰਸ਼ਿਪ ਜਿਹੜਾ ਹੈ ਉਹ ਸਿੰਗੂਲਰ ਫੈਕਟਰ ਹੈ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪਰਫਾਰਮੈਂਸ ਦਾ। ਤੋ ਉਹਦੇ ਵਿੱਚ ਇਸ ਵੇਲੇ ਲੈਫਟ ਫਰੰਟ ਨੂੰ ਜਾਂ ਲੈਫਟਿਸਟ ਪਾਰਟੀਜ਼ ਨੂੰ ਸ਼ਾਇਦ ਮੰਨਣ 'ਚ ਗੁਰੇਜ਼ ਹੋਏਗੀ ਕਿ ਉਹਨਾਂ ਕੋਲ ਹਰਕਿਸ਼ਨ ਸਿੰਘ ਸੁਰਜੀਤ ਔਰ ਜੋਤੀ ਬਸੂ ਤੋਂ ਬਾਅਦ ਉਸ ਤਰ੍ਹਾਂ ਦੀ ਲੀਡਰਸ਼ਿਪ ਨਹੀਂ ਹੈਗੀ ਜਿਹਦੇ ਨਾਲ ਉਹ ਆਪਣਾ ਕੋਈ ਇੰਪੈਕਟ ਬਣਾ ਪਾਉਂਦੇ। ਆਈਡੀਓਲੋਜੀ ਕਮ ਸੈਕੰਡਰੀ ਇਨ ਆਰ ਕੰਟਰੀ, ਲੀਡਰਸ਼ਿਪ ਕਮਸ ਪ੍ਰਾਇਮਰੀ। ਤੋ ਚਾਹੇ ਕਾਂਗਰਸ ਹੈ ਚਾਹੇ ਲੈਫਟ ਫਰੰਟ ਹੈ, ਬੀਜੇਪੀ ਵੀ ਜੇ ਸੱਤਾ ਦੇ ਵਿੱਚ ਆਈ ਹੈ ਤਾਂ ਉਹ ਇੱਕ ਲੀਡਰ ਲੱਭ ਕੇ ਲਿਆਏ ਜਿਹੜਾ ਕਿਸੇ ਤਰੀਕੇ ਨਾਲ ਉਹਨਾਂ ਨੇ ਸਟੈਬਲਿਸ਼, ਜਿਹਦਾ ਵੀ ਹੋਇਆ ਚੰਗਾ ਮਾੜਾ ਉਹ ਬਾਅਦ 'ਚ ਜਾਂਦੇ ਆ। ਜਿੱਦਣ ਉਹ ਲੀਡਰ ਨਹੀਂ ਰਿਹਾ ਬੀਜੇਪੀ 'ਚ ਲੀਡਰਸ਼ਿਪ ਕ੍ਰਾਈਸਿਸ ਆਇਆ, ਡਿਸਪਾਈਟ ਦੇ ਆਈਡੀਓਲੋਜੀ ਸਾਰਾ ਕੁਝ ਬੀਜੇਪੀ ਵੀ ਥੱਲੇ ਜਾਊਗੀ। ਸੋ ਇਸ ਫੈਕਟਰ ਨੂੰ ਅਸੀਂ ਨਾ ਭੁੱਲੀਏ ਕਿ ਲੀਡਰਸ਼ਿਪ ਦਾ ਬਹੁਤ ਬੜਾ ਰੋਲ ਹੈ ਡਿਵੈਲਪਿੰਗ ਡੈਮੋਕ੍ਰੇਸੀ 'ਚ ਐਂਡ ਇੰਡੀਆ ਇਜ਼ ਅ ਡਿਵੈਲਪਿੰਗ ਡੈਮੋਕ੍ਰੇਸੀ। ਠੀਕ ਹੈ ਭੋਗਲ ਸਾਹਿਬ, ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਸਰ। ਕੇਰਲਾ ਕਹਿੰਦੇ ਲਿਟਰੇਸੀ ਰੇਟ ਬਹੁਤ ਜ਼ਿਆਦਾ ਨਾ, ਪੜ੍ਹੇ ਲਿਖੇ ਬਹੁਤ ਜ਼ਿਆਦਾ ਲੋਕ ਹੈ। ਵੈਸਟ ਬੰਗਾਲ ਕਹਿੰਦੇ ਪੜ੍ਹਦਾ ਬਹੁਤ ਹੈ, ਅਤੇ ਬਾਕੀ ਤਿੰਨ ਸੂਬੇ ਆ ਸਰ, ਇਹਨਾਂ ਨੂੰ ਅਸੀਂ ਵੰਡ ਕੇ ਦੇਖੀਏ ਇੱਦਾਂ ਪੜ੍ਹਿਆ ਲਿਖਿਆ ਪੜ੍ਹਦੇ ਬਹੁਤ ਹੈ? ਦੇਖੋ ਲਿਟਰੇਸੀ ਜਾਂ ਜਿੱਥੇ ਕੋਈ ਕਲਚਰਲ ਜਾਂ ਇਸ ਤਰ੍ਹਾਂ ਦੇ ਲਿਟਰੇਰੀ ਟ੍ਰੈਂਡਸ ਹੈਗੇ ਆ ਉੱਥੇ ਫਰਕ ਤਾਂ ਪੈਂਦਾ ਹੈ ਉਸ ਦੇ ਵਿੱਚ, ਲੇਕਿਨ ਉਹ ਬਹੁਤ ਜ਼ਿਆਦਾ ਡਿਸਾਈਸਿਵ ਫੈਕਟਰ ਨਹੀਂ ਹੈਗਾ। ਜਿਹੜੇ ਇਮੀਡੀਏਟ ਫੈਕਟਰ ਹੈ ਪਾਵਰਟੀ, ਹੁਣ ਵੈਸਟ ਬੰਗਾਲ 'ਚ ਪਾਵਰਟੀ ਬਹੁਤ ਜ਼ਿਆਦਾ ਹੈਗੀ ਹੈ, ਜਾਂ ਵੈਸਟ ਬੰਗਾਲ ਦਾ ਜਿਹੜਾ ਇਲੈਕਸ਼ਨ ਆ ਉਹਨੂੰ ਤੁਸੀਂ ਲਿਟਰੇਸੀ 'ਤੇ ਇਕੱਲੀ 'ਤੇ ਨਹੀਂ ਰੱਖੋਗੇ। ਇੱਕ ਜਿਹੜਾ ਨੈਰੇਟਿਵ ਡਿਵੈਲਪ ਹੋਇਆ, ਜਿਹੜਾ ਸਿੱਧਾ ਮੁਕਾਬਲਾ, ਭਾਵੇਂ ਉੱਥੇ ਕਾਂਗਰਸ ਵੀ ਮੈਦਾਨ ਸੀ, ਲੈਫਟ ਫਰੰਟ ਵੀ ਮੈਦਾਨ ਸੀ, ਲੇਕਿਨ ਉਹ ਮਲਟੀ ਕਾਰਨਰ ਕੰਟੈਸਟ ਤਾਂ ਰਹਿ ਹੀ ਨਹੀਂ ਗਿਆ ਸੀ। ਜਦੋਂ ਮੋਦੀ ਔਰ ਮਮਤਾ ਹੋ ਗਿਆ ਤਾਂ ਸਿੱਧਾ ਮੁਕਾਬਲਾ ਹੋ ਗਿਆ, ਉਹ ਇੱਕ ਇਸ਼ੂ ਬਣ ਗਿਆ ਨੈਸ਼ਨਲ ਲੈਵਲ ਦਾ। ਉਹਦਾ ਉਸ ਨੂੰ ਅਸੀਂ ਉਸ ਲਾਈਨ 'ਚ ਦੇਖਾਂਗੇ। ਇਹੀ ਪ੍ਰੋਬਲਮ ਜਿਹੜੀ ਹੈ ਕੇਰਲਾ ਜਾਂ ਕਿਸੇ ਵੀ ਦੇਸ਼ ਦੇ ਵਿੱਚ ਜਿਹੜੀ ਹੈ, ਉਹ ਲੋਕਲ ਫੈਕਟਰਸ ਠੀਕ ਹੈ, ਲੇਕਿਨ ਜਦੋਂ ਜੋ ਨੈਰੇਟਿਵ ਉਸ ਵੇਲੇ ਡਿਵੈਲਪ ਹੁੰਦਾ ਉਹ ਬਹੁਤ ਜ਼ਿਆਦਾ ਪ੍ਰਭਾਵ ਛੱਡਦਾ।
ਭੁੱਗਲ ਸਾਹਿਬ ਆਪਾਂ ਇਹ ਮੰਨ ਕੇ ਚੱਲੀਏ ਕਿ ਮਮਤਾ ਬੈਨਰਜੀ ਦੇ ਕਾਰਜਕਾਲ ਵਿੱਚ ਜਿਹੜੇ ਕੰਮ ਉੱਥੇ ਨਹੀਂ ਹੋਏਗੇ ਉਹ ਵੀ ਟਕੇਗੇ, ਮੋਦੀ ਸਾਹਿਬ ਤੇ ਮਮਤਾ ਦਾ ਮੁਕਾਬਲਾ ਹੋ ਗਿਆ ਆਪਸ ਵਿੱਚ? ਬਿਲਕੁਲ ਟਕੇਗੇ। ਮਮਤਾ ਬੈਨਰਜੀ ਦੇ 10 ਸਾਲ ਕਾਰਜਕਾਲਾਂ ਦੇ ਵਿੱਚ ਬਹੁਤ ਕੁਝ ਉੱਥੇ ਇਸ ਤਰ੍ਹਾਂ ਦਾ ਹੋਇਆ ਜਿਹੜਾ ਸ਼ਾਇਦ ਜੇ ਮੋਦੀ ਫੈਕਟਰ ਨਾ ਹੁੰਦਾ ਤਾਂ ਮਮਤਾ ਸ਼ਾਇਦ ਇਲੈਕਸ਼ਨ ਨਾ ਜਿੱਤ ਪਾਉਂਦੀ। ਲੇਕਿਨ ਇਹ ਇਸ ਤਰ੍ਹਾਂ ਦੀ ਇੱਕ ਉੱਥੇ ਸਪਿਰਿਟ ਬਣ ਗਈ, ਮੈਂ ਨੈਰੇਟਿਵ ਵਾਰ-ਵਾਰ ਲਫ਼ਜ਼ ਯੂਜ਼ ਕਰ ਰਿਹਾ ਕਿ ਉਹਨੇ ਟੱਕ ਦਿੱਤਾ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਠੀਕ ਹੈ ਹਰਦੀਪ ਸਿੰਘ ਇੰਗਰਾ, ਸਰ ਇਹ ਰਾਹੁਲ ਗਾਂਧੀ ਦੀ ਹਾਰ ਹੈ, ਸੋਨੀਆ ਗਾਂਧੀ ਦੀ ਹਾਰ ਹੈ, ਕਿੰਦੀ ਹਾਰ ਹੈ ਸਰ? ਜ਼ੀਰੋ ਹੈ ਸਰ? ਦੇਖੋ ਕੇਪੀ, ਇਸ ਤਰ੍ਹਾਂ ਜਿਹੜੀ ਇਲੈਕਸ਼ਨ ਹੈ ਨਾ, ਇਹ ਇੱਕ ਉਹਦੇ 'ਚ ਇੱਕ ਟੈਂਪੂ ਬਣਾਇਆ ਜਾਂਦਾ ਹੈ। ਜਿਵੇਂ ਭੁੱਗਲ ਸਾਹਿਬ ਨੇ ਕਿਹਾ, ਇਹਨਾਂ ਇਲੈਕਸ਼ਨਾਂ ਦੇ ਵਿੱਚ ਟੈਂਪੂ ਬਣਾਇਆ ਗਿਆ ਸੀਗਾ ਮੋਦੀ ਵਰਸਸ ਮਮਤਾ। ਨਾ ਤਾਂ ਰਾਹੁਲ ਗਾਂਧੀ ਉੱਥੇ ਟੈਂਪੂ ਸੀਗਾ, ਨਾ ਹੀ ਕਾਂਗਰਸ ਟੈਂਪੂ ਸੀ। ਉਹ ਟੈਂਪੂ ਬਣਾਉਣ ਵਾਲੇ ਵੀ ਬੀਜੇਪੀ ਵਾਲੇ ਸੀ। ਕੇਰਲ ਦਾ ਦੱਸ ਦਿਓ ਫਿਰ, ਕੇਰਲ ਦਾ ਦੱਸ ਦਿਓ ਸਰ, ਕੇਰਲ ਦਾ ਦੱਸ ਦਿਓ। ਵੈਸਟ ਬੰਗਾਲ ਆਪਾਂ ਛੱਡ ਦਿੰਦੇ ਹਾਂ ਸਰ, ਕੇਰਲ ਦੇ ਵਿੱਚ ਰਾਹੁਲ ਗਾਂਧੀ ਦੀ ਹਾਰ ਹੈ ਸਰ? ਨਹੀਂ, ਕੇਰਲ ਦੇ ਵਿੱਚ ਤਾਂ ਸਾਡੇ ਕੋਲੇ ਜਿੰਨੀਆਂ ਸੀਟਾਂ ਆਈਆਂ ਠੀਕ ਹੀ ਹੈ, ਕੋਈ ਨਹੀਂ, ਕਿਹੜੀ ਗੱਲ ਹੈ। ਕੇਰਲ ਦੇ ਵਿੱਚ ਜਿੰਨੀਆਂ, ਤੁਸੀਂ ਵੀ ਆਪਦੇ ਲੀਡਰ ਦਾ ਨਾਮ ਲੈਣ ਲੱਗੇ ਸੰਗਦੇ ਹੋ, ਇਹ ਵੀ ਸੰਗਦੇ? ਨਹੀਂ ਨਹੀਂ, ਮੈਂ ਨਹੀਂ ਸੰਗਦਾ। ਦੇਖੋ ਮੈਂ ਨਹੀਂ ਸੰਗਦਾ ਬਿਲਕੁਲ ਵੀ, ਮੈਂ ਕਿਉਂ ਸੰਗਣਾ ਹੈਗਾ? ਮੈਂ ਤਾਂ ਹੁਣ ਸਰ ਮੰਨ ਲਓ ਨਾ, ਮੰਨ ਲਓ ਕੇਰਲ ਦੇ ਵਿੱਚ ਰਾਹੁਲ ਗਾਂਧੀ ਨੇ ਜਿੰਨਾ ਜ਼ੋਰ ਲਾਇਆ ਸਰ ਨਹੀਂ ਮਿਲਿਆ, ਮੰਨ ਲਓ, ਮੰਨਦੇ ਕਿਉਂ ਨਹੀਂ ਸਰ? ਸਾਰੀ ਦੁਨੀਆ ਨੂੰ ਪਤਾ ਸਰ ਕਿੰਨਾ ਜ਼ੋਰ ਲਾਇਆ। ਕਾਂਗਰਸ ਜਿਹੜੀ ਹੈ ਉਹ ਸੈਲਫ ਇੰਟਰੋਸਪੈਕਸ਼ਨ ਦੇ ਵਿੱਚ ਆਲਰੇਡੀ ਜੁੜ ਚੁੱਕੀ ਹੈ। ਠੀਕ ਹੈ ਸਰ, ਠੀਕ, ਦੇ ਆਰ ਡੂਇੰਗ ਸੈਲਫ ਇੰਟਰੋਸਪੈਕਸ਼ਨ ਆਨ ਦਿਸ ਇਸ਼ੂ। ਠੀਕ ਠੀਕ ਕਮਲ ਜੀ, ਤੇ ਇੱਕ ਆਖਰੀ ਸਵਾਲ ਸਰ, ਫਟਾਫਟ ਜਵਾਬ ਦਿਓ। ਲੈਫਟ ਹੁਣ ਸਰ ਕੀ ਸੋਚੂਗਾ ਕਿ ਲੈਫਟ ਹੁਣ ਬਿਲਕੁਲ ਲੈਫਟ ਹੋ ਗਿਆ? ਕਮਲਜੀਤ, ਮੇਰੀ ਆਵਾਜ਼ ਆ ਰਹੀ ਹੈ? ਲਿੰਕ ਟੁੱਟ ਗਿਆ ਕਮਲਜੀਤ ਤੱਕ ਮੇਰੀ ਆਵਾਜ਼ ਨਹੀਂ ਜਾ ਰਹੀ। ਭੁੱਗਲ ਸਾਹਿਬ, ਚਲੋ ਆਖਰੀ ਕਮੈਂਟ ਤੁਹਾਡੇ ਤੋਂ ਲੈ ਲੈਣਾ ਭੁੱਗਲ ਸਾਹਿਬ, ਆਪਾਂ ਡਿਬੇਟ ਸਮਾਪਤ ਕਰੀਏ। ਸਰ, ਬੀਜੇਪੀ ਵਾਰ ਵਾਰ ਇਹ ਸਵਾਲ ਖੜਾ ਕਰਦੀ ਸਰ, ਆਪਣੀ ਡਿਬੇਟ ਵਿੱਚ ਵੀ ਸਵਾਲ ਆ ਸਕਦਾ, ਆ ਰਿਹਾ ਵਾਰ ਵਾਰ, ਜੇ ਮੋਦੀ ਨਹੀਂ ਤਾਂ ਹੋਰ ਕੌਣ ਹੈ ਸਰ? ਮਮਤਾ ਬੈਨਰਜੀ ਹੈ, ਸ਼ਰਦ ਪਵਾਰ ਹੈ, ਅਰਵਿੰਦ ਕੇਜਰੀਵਾਲ ਹੈ, ਦੇਖੋ ਕੌਣ ਹੈ? ਦੇਖੋ, ਜਦੋਂ ਵੀ ਕੋਈ ਬਹੁਤ ਬੜਾ ਟਾਵਰਿੰਗ ਲੀਡਰ ਡਿਵੈਲਪ ਹੋ ਜਾਂਦਾ ਨਾ, ਗੋ ਬੈਕ ਟੂ ਦ ਡੇਜ਼ ਆਫ ਮਿਸਿਸ ਗਾਂਧੀ, ਜਦੋਂ ਇਹ ਕਿਹਾ ਜਾਂਦਾ ਸੀ ਕਿ ਇੰਦਰਾ ਗਾਂਧੀ ਤੋਂ ਬਾਅਦ ਕੀ ਹੋਏਗਾ, ਨੋਬਾਡੀ ਇਜ਼ ਇਨਫਾਲਿਬਲ, ਮੋਦੀ ਇਜ਼ ਫਾਲਿਬਲ, ਮੋਦੀ ਦਾ ਅੰਤ ਸ਼ੁਰੂ ਹੋ ਗਿਆ, ਕਾਊਂਟ ਡਾਊਨ ਬੀਜੇਪੀ ਦਾ ਸ਼ੁਰੂ ਹੋ ਗਿਆ, ਬੀਜੇਪੀ ਵਿਲ ਸੂਨ ਰਿਅਲਾਈਜ਼ ਕਿ ਮੋਦੀ ਦਾ ਉਹਨਾਂ ਨੂੰ ਜਾਂ ਤਾਂ ਬਦਲ ਲੱਭਣਾ ਪਊਗਾ ਜਾਂ ਫਿਰ ਬੀਜੇਪੀ ਮੋਦੀ ਦੇ ਨਾਲ ਡੁੱਬੂਗੀ। ਸੋ ਇਹ ਕਹਿਣਾ ਕਿ ਮੋਦੀ ਨਹੀਂ ਤਾਂ ਔਰ ਕੌਣ ਹੈ, ਇਹ ਤਾਂ ਬਹੁਤ ਇੱਕ ਠੀਕ ਹੈ, ਪੋਲੀਟੀਕਲੀ ਸੂਟ ਕਰਦਾ ਲੋਕਾਂ ਨੂੰ ਭੰਬਲ ਭੂਸੇ ਚ ਪਾਉਣ ਲਈ, ਲੇਕਿਨ ਫੈਕਟ ਆਫ ਦਾ ਮੈਟਰ ਇਜ਼ ਕਿ ਕੋਈ ਵੀ ਲੀਡਰ ਇਨਫਾਲਿਬਲ ਨਹੀਂ ਹੁੰਦਾ। ਸਰ, ਪੋਲੀਟੀਕਲ ਭੰਬਲ ਭੂਸੇ ਵਿੱਚ ਪਾਉਣ ਲਈ ਇੱਕ ਹੋਰ ਫੈਕਟ ਹੈ ਜਿਹੜਾ ਸੂਟ ਕਰਦਾ ਪਿਆ, ਇੱਕ ਹੋਰ ਹੈ ਜਿਹਦਾ ਸਵਾਲ ਚੁੱਕਿਆ ਜਾ ਰਿਹਾ, ਉਹ ਸਵਾਲ ਵੀ ਤੁਹਾਡੇ ਤੋਂ ਲੈ ਲਵਾਂ ਫਿਰ ਡਿਬੇਟ ਸਮਾਪਤ ਕਰੂੰਗਾ। ਸਰ, EVM ਤੇ ਸਵਾਲ ਚੁੱਕਣੇ ਹੁਣ ਬੰਦ ਹੋ ਜਾਣਗੇ, ਇਹ ਸਵਾਲ ਜੇ ਮੈਂ ਨਾ ਸਰ ਪੁੱਛਦਾ ਤਾਂ ਲੋਕਾਂ ਨੇ ਕਹਿਣਾ ਸੀ EVM ਵਾਲਾ ਸਵਾਲ ਕਿਉਂ ਨਹੀਂ ਪੁੱਛਦੇ ਪਏ ਤੁਸੀਂ? KPG, ਇਹ ਸਵਾਲ ਇੱਦਾਂ ਦਾ ਜਿਹੜਾ ਮੈਨੂੰ ਬਤੌਰ ਪ੍ਰੋਫੈਸਰ ਆਫ ਪੋਲੀਟੀਕਲ ਸਾਇੰਸ ਜਾਂ ਐਨਾਲਿਸਟ ਵੀ ਬਾਰ ਬਾਰ ਪੁੱਛਿਆ ਜਾਂਦਾ ਹੈ। ਮੈਂ ਅੱਜ ਤੱਕ ਪਤਾ ਨਹੀਂ, ਮੈਂ ਬਹੁਤ ਕੁਝ ਸੁਣਿਆ ਯੂਟਿਊਬ ਦੇ ਮਾਧਿਅਮ ਤੋਂ, ਬੜੇ ਬੜੇ ਕੋਈ ਕੁਝ ਸੁਣਿਆ, ਲੇਕਿਨ ਪਤਾ ਨਹੀਂ, ਮੈਂ ਅੱਜ ਤੱਕ ਵੀ ਕਨਵਿੰਸ ਨਹੀਂ ਹੈ ਕਿ EVM ਦੇ ਵਿੱਚ ਐਡੇ ਲਾਰਜ ਸਕੇਲ ਤੇ ਘਪਲੇਬਾਜ਼ੀ ਪੋਸੀਬਲ ਨਹੀਂ ਹੈ, ਕਿਉਂਕਿ ਉਸ ਪ੍ਰੋਸੈਸ ਦੇ ਵਿੱਚ ਇੰਨੇ ਜ਼ਿਆਦਾ ਲੋਕ ਇਨਵੋਲਵ ਹੁੰਦੇ ਨੇ ਕਿ ਕਿਤੇ ਨਾ ਕਿਤੇ, ਅੱਜ ਕੱਲ੍ਹ ਦਾ IT ਦਾ ਜ਼ਮਾਨਾ, ਕਿਤੇ ਕੋਈ ਛੋਟੀ ਛੋਟੀ ਗੱਲ ਦੇ ਉੱਤੇ ਤਾਂ ਰਿਕਾਰਡਿੰਗ ਹੋ ਜਾਂਦੀ ਹੈ। ਸੋ ਜੇ ਕੁਛ ਇਸ ਤਰ੍ਹਾਂ ਦਾ ਹੁੰਦਾ ਤਾਂ ਕੁਛ ਨਾ ਕੁਛ ਉਹਨੂੰ ਬਾਹਰ ਆਇਆ ਹੋਇਆ ਹੁੰਦਾ। ਮੈਨੂੰ ਲੱਗਦਾ ਕਿ ਇਹਦੇ 'ਚ ਹਾਈਪ ਜ਼ਿਆਦਾ ਹੈਗੀ ਹੈ ਤੇ ਫੈਕਟ ਹੈ, ਹੋ ਸਕਦਾ ਕਿਸੇ ਥੋੜੇ ਬਹੁਤੇ ਲੈਵਲ ਤੇ ਕਿਤੇ ਹੁੰਦਾ ਹੋਵੇ, ਲੇਕਿਨ ਇੰਨੇ ਲਾਰਜ ਸਕੇਲ ਦੇ ਉੱਤੇ ਮੈਂ ਨਹੀਂ ਸਮਝਦਾ ਹੁੰਦਾ ਕਿ ਇਹ ਪੂਰੇ ਦੇ ਪੂਰੇ ਇਲੈਕਸ਼ਨ ਪ੍ਰੋਸੈਸ ਨੂੰ ਜਿਹੜਾ ਹੈਗਾ ਉਹ ਚੇਂਜ ਕਰ ਦੇਵੇ। ਸੋ ਇਹ ਮੇਰੀ ਪਰਸਨਲ ਰਾਏ ਹੈਗੀ ਹੈ, ਮੇਬੀ, ਕਿਉਂਕਿ ਮੇਰੇ ਕੋਲ ਜਿੰਨੇ ਫੈਕਟਸ ਹੈਗੇ, ਮੈਨੂੰ ਨਹੀਂ ਲੱਗਦਾ ਕਿ EVM ਐਡਾ ਵੱਡਾ ਡਿਸਾਈਸਿਵ ਫੈਕਟਰ ਹੋ ਸਕਦਾ। ਸਰ, 2024 ਤੱਕ ਪੱਛਮੀ ਬੰਗਾਲ ਦਾ ਜ਼ਿਕਰ ਹੁੰਦਾ ਰਹੂਗਾ ਜਾਂ ਯੂਪੀ ਦੇ ਨਤੀਜਿਆਂ ਦਾ ਵੀ ਜ਼ਿਕਰ ਹੋਊਗਾ? ਯੂਪੀ 'ਚ ਇਲੈਕਸ਼ਨ ਹੋਣੀ ਹੈ। ਹਾਂ, ਯੂਪੀ ਦੇ ਇਲੈਕਸ਼ਨ, ਦੇਖੋ ਕੋਈ ਵੀ ਜਿਹੜੀ ਸਫ਼ਰ ਹੈਗਾ, ਜਿਹੜੀ ਪੋਲੀਟੀਕਲ ਨੈਰੇਟਿਵ, ਉਹ ਖੜਾ ਨਹੀਂ ਹੋ ਜਾਂਦਾ। ਹਾਂ, ਪੱਛਮੀ ਬੰਗਾਲ ਦੇ ਜਿਹੜੇ ਰਿਜ਼ਲਟਸ ਹੈਗੇ ਆ, ਉਹ ਆਉਣ ਵਾਲੇ ਕਾਫੀ ਲੰਬੇ ਸਮੇਂ ਤੱਕ, ਯਾਨੀ 2024 ਤੱਕ ਉਹਨਾਂ ਦਾ ਇੰਪੈਕਟ ਰਹੇਗਾ। ਆਪੋਜੀਸ਼ਨ ਦਾ ਜਿਹੜਾ ਹੈ, ਉਹਨਾਂ ਦੇ ਤੌਰ ਤਰੀਕੇ ਬਦਲਣਗੇ, ਬਹੁਤ ਸਾਰੇ ਇਸ਼ੂਜ਼ ਜਿਹੜੇ ਸਾਡੇ ਦੇਸ਼ ਦੇ ਵਿੱਚ ਖੜੇ ਹੋਏ ਆਉਣਗੇ, ਲੇਕਿਨ ਜੇ ਯੂਪੀ ਇਲੈਕਸ਼ਨ ਦੇ ਵਿੱਚ ਕੋਈ ਉਹਦਾ ਇੰਪੈਕਟ ਨਹੀਂ ਹੁੰਦਾ, ਯੂਪੀ ਇਲੈਕਸ਼ਨ ਦੇ ਵਿੱਚ ਬੀਜੇਪੀ ਸਰਵਾਈਵ ਕਰ ਜਾਂਦੀ ਇਸੇ ਤਰੀਕੇ ਨਾਲ, ਤਾਂ ਫਿਰ ਉਹਦਾ ਇੰਪੈਕਟ ਨੈਚੁਰਲੀ ਘਟੇਗਾ। ਸੋ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਇੱਕ ਸਾਲ ਦੇ ਵਿੱਚ ਪੱਛਮੀ ਬੰਗਾਲ ਵਾਲਾ ਜਿਹੜਾ ਟੈਂਪੋ ਬਣਿਆ ਹੈਗਾ, ਜਿਹੜਾ ਪੋਲੀਟੀਕਲ ਮੋਮੈਂਟਮ ਸਾਡੇ ਦੇਸ਼ ਦੇ ਵਿੱਚ ਇੱਕ ਬਣਿਆ, ਉਸ ਨੂੰ ਆਪੋਜੀਸ਼ਨ ਪਾਰਟੀਜ਼ ਕਿਸ ਤਰੀਕੇ ਨਾਲ ਕੈਸ਼ ਕਰ ਪਾਉਂਦੀਆਂ, ਕਿਸ ਤਰੀਕੇ ਨਾਲ ਉਹ ਆਪਣੇ ਨਵੇਂ ਅਲਾਇੰਸਿਸ ਬਣਾ ਪਾਉਂਦੀਆਂ, ਇਸ ਚੀਜ਼ ਤੇ ਬਹੁਤ ਡਿਪੈਂਡ ਕਰੂਗਾ। ਜੇ ਇਸ ਮੌਕੇ ਨੂੰ ਖੁੰਝਾ ਦਿੱਤਾ ਗਿਆ ਤਾਂ ਇਹ ਖਤਮ ਹੋ ਜਾਊਗਾ, ਜੇ ਉਹਨਾਂ ਨੂੰ ਕੈਸ਼ ਕਰ ਲਿਆ ਕੋਈ ਸਮਝਦਾਰ, ਫਿਰ ਲੀਡਰਸ਼ਿਪ ਤੇ ਗੱਲ ਆ ਜਾਂਦੀ, ਜੇ ਕੋਈ ਲੀਡਰਸ਼ਿਪ ਇਮਰਜ ਕਰ ਪਾਈ ਤਾਂ ਉਹ ਇਸ ਨੂੰ ਸੰਭਾਲ ਲਏਗੀ, ਨਹੀਂ ਤਾਂ ਅਜਾਈ ਚਲਾ ਜਾਊਗਾ। ਚਲੋ, ਬਹੁਤ ਧੰਨਵਾਦ ਭੁੱਗਲ ਸਾਹਿਬ ਤੁਹਾਡਾ, ਜਵਾਨ ਤਰੋੜਾ ਤੁਹਾਡਾ ਬਹੁਤ ਧੰਨਵਾਦ, ਹਰਦੀਪ ਸਿੰਘ ਇੰਗਰਾ ਤੁਹਾਡਾ ਬਹੁਤ ਧੰਨਵਾਦ, ਕਮਲਜੀਤ ਸਿੰਘ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਸਾਰੇ ਦੋਸਤਾਂ ਦੀ, ਸਤਿ ਸ਼੍ਰੀ ਅਕਾਲ। ਬੰਗਾਲ ਤੋਂ ਦੇਸ਼ ਨੂੰ ਕਿਹੜਾ ਸੁਨੇਹਾ? ਅਸੀਂ ਡਿਬੇਟ ਦੇ ਵਿੱਚ ਤਕਰੀਬਨ
लोकतंत्र दे विच मजबूती करन दा काम जिहड़ा खेतरी पार्टियां अपना नभा सकदियां जिहड़ी सभ्याचारक सांझ है समाजिक सांझ है उस नूं तोड़िया नहीं जा सकता जे सरकारी तंत्र दे मिसयूज की गल आउंदी है तां उस दे सवाल दे जवाब भी उत्थे मिले आ पर जे ये जित हार दे विच हिंसा हो रही है तो उस हिंसा लई कोई मंच है उसका स्वागत नहीं करेगा उसका उसकी निंदा भी करनी चाहिए है लोकतंत्र की खूबसूरती है जित हार नूं कबूलना पवेगा हिंसा का मसले का हल नहीं होना बहुत धन्यवाद।